साहित्य अकादमी की वेबलाइन साहित्य श्रृंखला में आज नारी चेतना कार्यक्रम के साथ हम उपस्थित हैं। आज के इस कार्यक्रम में पंजाबी की 3 महत्वपूर्ण रचनाकार हमारे बीच हैं। आदरणीय डॉक्टर सरबजीत सोहल जी, विपिन प्रीत जी और सिमरन अक्स जी। मैं साहित्य अकादमी की ओर से तीनों ही रचनाकारों का बहुत बहुत स्वागत और अभिनंदन करता हूं। बहुत संक्षेप में तीनों ही रचनाकारों का आप सबसे परिचय करा देता हूं। डॉक्टर सरबजीत सोहल पंजाबी भाषा की प्रख्यात रचनाकार हैं। कविता और आलोचना की आपकी 9 पुस्तकें प्रकाशित हैं, जिनमें 6 कविता पुस्तकें, आलोचना की 3 पुस्तकें, आपकी 5 संपादित पुस्तकें प्रकाशित हैं और 10 पुस्तकें अनुवाद की हैं। आपको पंजाबी साहित्य में प्रतिष्ठित स्थान प्राप्त है। आपकी कविताएं और आलेख पाठ्यक्रमों में शामिल किए गए हैं। आपको राष्ट्रीय अंतर्राष्ट्रीय स्तर के 12 पुरस्कार और सम्मान प्राप्त हुए हैं, जिनमें कुछ प्रमुख हैं: राष्ट्रपति महोदय द्वारा राष्ट्रीय पुरस्कार, धी पंजाबन पुरस्कार, देश सेवा रत्न पुरस्कार, विरासत पुरस्कार, निर्भया पुरस्कार आदि। आप पंजाबी साहित्य अकादमी की अध्यक्ष और यूनिवर्सिटी कॉलेज चुन्नी कला की प्राचार्य हैं। मैं बहुत ही आदर के साथ डॉक्टर सरबजीत सोहल जी का स्वागत करता हूं। विपिन प्रीत जी पंजाबी की चर्चित रचनाकार हैं। आपकी रचनाएं देश की प्रतिष्ठित पत्रिकाओं में प्रकाशित हुई हैं और आपने देश के तमाम सम्मानित मंचों से अपनी रचनाएं प्रस्तुत की हैं। आपका एक कविता संग्रह चेतना प्रकाशन से छपा और बहुत ही जल्दी चर्चा में आ गया। मैं आपका भी बहुत बहुत स्वागत और अभिनंदन करता हूं। सिमरन अक्स जी पंजाबी की चर्चित कवयित्री और मीडिया विश्लेषक हैं। आप TDP मालवा कॉलेज रामपुरा फूल भटिंडा में पत्रकारिता विभाग में प्रोफेसर हैं। पत्रकारिता में आप शोध कार्य कर रही हैं। आपकी 2 पुस्तकें प्रकाशित हैं। एक पुस्तक पंजाबी सिनेमा पर और दूसरी कहानी की किताब माई ते ओह शीर्षक से प्रकाशित है। हम सिमरन जी का भी बहुत बहुत स्वागत और अभिनंदन करते हैं। और अब प्रस्तुत है आप तीनों ही रचनाकारों की रचनाएं। दोस्तों, मैं सरबजीत कौर सोहल ਅੱਜ ਤੁਹਾਡੇ रूबरू कुछ नज़मां लैके हाज़र हाँ। पहली नज़म है तरलता। आ के सहजे सहजे खुशबूदार मोमबत्ती वांगर पिघलिए। आ के सहजे सहजे खुशबूदार मोमबत्ती वांग पिघलिए। पर्दादारी तजिए काशीदगी दी लोड़ ना। रूह दे जख्म बेबाक नंगे करिए। सिमट दे त्राट दे जख्मां ते शब्दां दे फंबे तरिए। दर्द दवैत दोस्तियां च डुब्बिए तरिए। एहसासां दी अग मगाइए। एहसासां दी अग मगाइए। निग्गे निग्गे कोसे कोसे शब्दां दी परिक्रमा करिए। निम्मिए सिम्मिए मगिए ठरिए। निम्मिए सिम्मिए मगिए ठरिए ते त्रेड़ी खंजर कम ज़र्फ जही जिंदगी च। ते त्रेड़ी खंजर कम ज़र्फ जही जिंदगी च मुस्कुराहटां वंडिए। रोशनियां दे दीवे धरिए। आ के जिंदगी संग कदम मिलाइए। आ के जिंदगी संग कदम मिलाइए। कायनात संग मौलिए। आ के मुहब्बत करिए। अगली नज़म सारे दे सारे मौसम उदास। सारे दे सारे मौसम उदास ढलदे तिड़कदे रूह च रड़कदे। हर रोज़ जर्द पत्ते हर रोज़ जर्द पत्ते खड़ खड़ करके डिगदे। बेमुरवती अखर दी होर उदास करदी। तवाज़न बिगड़दा हस्ती सांभ ना हुंदी। डिक्को डोली खांदी डिगदी ढैंदी। कायनात ओपरी जही लगदी। उदासी होर डूंगी धसदी। मन दे समुंदर सारे दे सारे खारे। मन दे समुंदर सारे दे सारे खारे। खारगी लूणगी हद्दों वधदी। चिनारां हेठ रीझां दे महल। चिनारां हेठ रीझां दे महल
तू करके बलदे सब राख हो जाता, कुछ भी न बचदा, बचदा सर्द उदास मौसम। जिंदगी फिर वंगारदी, जिंदगी फिर वंगारदी, मिठा सुर उचारदी, उदासियां नूं बेदावा दे, भार मुक्त हस्ती, कुकनूस वांग उगड़दी। ਉਦਾਸੀਆਂ ਨੂੰ ਬੇਦਾਵਾ ਦੇ, ਭਾਰ ਮੁਕਤ ਹਸਤੀ, ਕੁਕਨੂਸ ਵਾਂਗ ਉਗੜਦੀ। ਮੌਸਮਾਂ ਦੀ ਜ਼ਿਆਦਤੀ, ਹਰਾਰਕੀ, ਬਦਸੂਰਤੀ, ਵੀਰਾਨਗੀ। ਮੌਸਮ ਦੀ ਜ਼ਿਆਦਤੀ, ਹਰਾਰਕੀ, ਬਦਸੂਰਤੀ, ਵੀਰਾਨਗੀ, ਸਭ ਕਾਸੇ ਨੂੰ ਵੰਗਾਰਦੀ, ਸਭ ਕਾਸੇ ਨੂੰ ਵੰਗਾਰਦੀ। ਮੈਂ ਫਿਰ ਤੋਂ ਹਰ ਰਾਤ ਹਰੇ ਭਰੇ ਸੁਪਨੇ ਤੱਕਦੀ। ਐਨੀਮੇਟਿਡ ਰਿਸ਼ਤੇ ਪੁਸਤਕ ਦੇ ਵਿੱਚੋਂ ਕੁਝ ਕਵਿਤਾਵਾਂ। ਯਾਦਾਂ ਉੱਤੇ ਲੂਣ ਛਿਣਕਣਾ, ਯਾਦਾਂ ਉੱਤੇ ਲੂਣ ਛਿਣਕਣਾ, ਧੂਣੀ ਜਿਹੀ ਰਮਾਈ ਰੱਖਣਾ, ਸਾਹਾਂ 'ਚ ਅੱਗ ਮਗਾਈ ਰੱਖਣਾ। ਹਾਏ ਓਏ ਰੱਬਾ। ਦਿਲ ਦੀ ਭੋਏ ਨੂੰ ਸਿੱਲੀ ਰੱਖਣਾ, ਦਿਲ ਦੀ ਭੋਏ ਨੂੰ ਸਿੱਲੀ ਰੱਖਣਾ, ਲਫ਼ਜ਼ ਉਗਾਉਣੇ, ਸ਼ਬਦ ਬਣਾਉਣੇ, ਪੀੜਾਂ ਨੂੰ ਪਰਚਾਈ ਰੱਖਣਾ। ਹਾਏ ਓਏ ਰੱਬਾ। ਐਵੇਂ ਕਿਵੇਂ ਕੋਈ ਚੰਗਾ ਲੱਗਣਾ, ਐਵੇਂ ਕਿਵੇਂ ਕੋਈ ਚੰਗਾ ਲੱਗਣਾ, ਦਿਲ ਦੇ ਬਹਿਣਾ, ਉਡੀਕ 'ਚ ਰਹਿਣਾ, ਪਾਉਣਾ ਹੱਥ ਸੁਨੇਹਾ ਘੱਲਣਾ। ਹਾਏ ਓਏ ਰੱਬਾ। ਤਨ ਮਨ ਥੰਮਣਾ, ਤਨ ਮਨ ਥੰਮਣਾ, ਜੋਗ ਜਗਾਉਣਾ, ਕਸਤੂਰੀ ਦੀ ਮਹਿਕ ਲੁਕਾਉਣਾ। ਤਨ ਮਨ ਥੰਮਣਾ, ਜੋਗ ਜਗਾਉਣਾ, ਕਸਤੂਰੀ ਦੀ ਮਹਿਕ ਲੁਕਾਉਣਾ, ਅਲਰਮ ਪਲਰਮ ਲਾਈ ਰੱਖਣਾ। ਹਾਏ ਓਏ ਰੱਬਾ। ਕਾਸ਼ ਇੰਜ ਹੋਵੇ। ਅਗਲੀ ਨਜ਼ਮ। ਕਾਸ਼ ਇੰਜ ਹੋਵੇ, ਕਾਸ਼ ਇੰਜ ਹੋਵੇ ਕਿ ਇਸ ਵਾਰ ਤੂੰ ਹੋਵੇ ਵਫਾਦਾਰ ਤੇ ਬੇਵਫਾਈ ਮੈਂ ਕਰਾਂ। ਕਾਸ਼ ਇੰਜ ਹੋਵੇ ਕਿ ਇਸ ਵਾਰ ਤੂੰ ਹੋਵੇ ਵਫਾਦਾਰ ਤੇ ਬੇਵਫਾਈ ਮੈਂ ਕਰਾਂ। ਰੀਤ ਦੀ ਡੋਰ, ਰੀਝਾਂ ਦਾ ਦੂਸਰਾ ਛੋਰ, ਅਜੀਬ ਇਖਲਾਕੀ ਕਸ਼ਮਕਸ਼, ਛਿਣਾਂ ਦੀ ਬਸਾਤ ਤੇ ਉਮਰਾਂ ਦਾ ਪੈਂਡਾ ਤੂੰ ਸਰ ਕਰੇ। ਛਿਣਾਂ ਦੀ ਬਸਾਤ ਤੇ ਉਮਰਾਂ ਦਾ ਪੈਂਡਾ ਤੂੰ ਸਰ ਕਰੇ, ਤੇ ਮੈਂ ਅਧਵਾਟੇ ਤੈਨੂੰ ਮਹਿਕ ਵਾਂਗ ਛੱਡ ਤੁਰਾਂ। ਉਡੀਕ ਦੀ ਰਵਾਦਾਰੀ, ਉਡੀਕ ਦੀ ਰਵਾਦਾਰੀ ਤੇਰੇ ਹਿੱਸੇ, ਤੇ ਆਉਣ ਨਾ ਆਉਣ ਦਾ ਸਵਾਲ ਮੈਂ ਹੱਲ ਕਰਾਂ। ਅਦਲਾ ਬਦਲੀ ਹੋਵੇ ਕੁਝ ਇਸ ਤਰ੍ਹਾਂ, ਅਦਲਾ ਬਦਲੀ ਹੋਵੇ ਕੁਝ ਇਸ ਤਰ੍ਹਾਂ ਕਿ ਮੈਂ ਸਿਤਾਰੇ ਤੋੜ ਲਿਆਵਾਂ, ਗੁੰਦ ਲਵਾਂ ਵਾਲਾਂ 'ਚ ਤੇ ਰਹਿਮਤ ਦਾ ਬੱਦਲ ਬਣ ਕਾਇਨਾਤ ਤੇ ਵਰਾਂ। ਸਮਝ ਸਮਰੱਥ ਸਿਆਣਪ, ਸਮਝ ਸਮਰੱਥ ਸਿਆਣਪ ਦੇ ਅਹਿਸਾਸ ਨਾਲ ਲਬਰੇਜ਼ ਸਫ਼ਰ ਦਾ ਪੈਂਡਾ ਤੈਅ ਕਰਦਿਆਂ। ਸਮਝ ਸਮਰੱਥ ਸਿਆਣਪ ਦੇ ਅਹਿਸਾਸ ਨਾਲ ਲਬਰੇਜ਼ ਸਫ਼ਰ ਦਾ ਪੈਂਡਾ ਤੈਅ ਕਰਦਿਆਂ, ਤੈਨੂੰ ਵੀ ਨਾਲ ਲੈ ਤੁਰਾਂ। ਕਾਸ਼ ਇੰਜ ਹੋਵੇ। ਰੁਖਸਤੀ। ਅਲਵਿਦਾ ਦੀ ਘੜੀ, ਅਲਵਿਦਾ ਦੀ ਘੜੀ, ਜਾਣਾ ਚਾਹੇ ਜਦੋਂ ਕੋਈ, ਤਾਂ ਸੁਣੋ ਕਿ ਰੋਕਿਓ ਨਾ, ਤਾਂ ਸੁਣੋ ਕਿ ਰੋਕਿਓ ਨਾ, ਸਗੋਂ ਰਾਹਾਂ ਤੇ ਅਸੀਸਾਂ ਦੀਆਂ ਚੂੜੀਆਂ ਭਰ ਭਰ ਛਿਣਕਣਾ। ਨਾਲੇ ਬੰਨ੍ਹ ਦੇਣਾ ਪੋਟਲੀ 'ਚ ਪ੍ਰਾਣਾਂ ਦੀ ਸਰਗੀ, ਨਾਲੇ ਬੰਨ੍ਹ ਦੇਣਾ ਪੋਟਲੀ 'ਚ ਪ੍ਰਾਣਾਂ ਦੀ ਸਰਗੀ। ਮਨ ਮੰਦਰ 'ਚ ਟਿਕਾਈਆਂ ਅਰਦਾਸਾਂ, ਬੇਨਤੀਆਂ, ਅਰਜ਼ੋਈਆਂ, ਮਨ ਦੀਆਂ ਟੁੱਟੀਆਂ ਭੱਜੀਆਂ ਖਲੇਪੜ ਲੱਥੀਆਂ ਕੰਧਾਂ ਤੇ, ਮਨ ਦੀਆਂ ਟੁੱਟੀਆਂ ਭੱਜੀਆਂ ਖਲੇਪੜ ਲੱਥੀਆਂ ਕੰਧਾਂ ਤੇ। ਰਚਾ ਲੈਣਾ ਸੰਜਮ ਦੀ ਲੋਈ, ਫਿਰ ਪਤਾ ਨਹੀਂ ਕਦੋਂ ਹੋਵੇਗੀ ਆਮਦ, ਫਿਰ ਪਤਾ ਨਹੀਂ ਕਦੋਂ ਹੋਵੇਗੀ ਆਮਦ, ਤੇ ਰੁਖਸਤੀ ਦੇ ਨਾਲ ਹੀ ਸ਼ੁਰੂ ਕਰ ਲੈਣਾ ਉਡੀਕ ਵੀ। ਅਗਲੀ ਨਜ਼ਮ
ਚੱਲ ਇੰਜ ਕਰੀਏ, ਚੱਲ ਇੰਜ ਕਰੀਏ, ਬਿਸਤਰੇ 'ਤੇ ਨਾਲ ਨਾਲ ਪਈਏ। ਇਹ ਬਾਹਾਂ, ਇਹ ਸਾਹ, ਇਹ ਅੰਗ ਵੀ ਨਾ ਆਉਣ ਸਾਡੇ ਵਿਚਕਾਰ। ਚੱਲ ਇੰਨਾ ਨੇੜੇ ਹੋਈਏ, ਚੱਲ ਇੰਨਾ ਨੇੜੇ ਹੋਈਏ, ਇੱਕ ਦੂਜੇ ਦੇ ਅੰਦਰ ਵਾਰ ਧਾ ਕੇ ਮਿਲੀਏ, ਅੰਦਰਲੇ ਦੀ ਗੱਲਬਾਤ ਸੁਣੀਏ, ਰਚੀਏ ਮਿਚੀਏ ਤੇ ਇੱਕ ਦੂਜੇ ਦੀਆਂ ਖਾਮੀਆਂ ਭਰੀਏ, ਖੁਨਾਮੀਆਂ ਤੋਂ ਬਚੀਏ। ਅੰਗਾਂ ਦੀ ਸਰਸਰਾਹਟ, ਅੰਗਾਂ ਦੀ ਸਰਸਰਾਹਟ ਤਾਂ ਕੁਝ ਕੁ ਪਲ ਮੋਮਬੱਤੀ ਵਾਂਗ ਆਪਾਂ ਸਹਿਜੇ ਸਹਿਜੇ ਪਿਘਲੀਏ। ਸਵੈ ਨੂੰ ਭੁੱਲ ਕੇ, ਸਵੈ ਨੂੰ ਭੁੱਲ ਕੇ ਸਗਵੇਂ ਦੇ ਸਗਵੇਂ ਦੂਜੇ ਦੇ ਧੁਰ ਅੰਦਰ ਵਿਚਰੀਏ। ਜਿਵੇਂ ਖੂਨ ਨਸਾਂ 'ਚ ਵਹਿੰਦਾ, ਬੇਰੋਕ ਬੇਆਵਾਜ਼ ਅਹਿਸਾਸ ਰਹਿਤ। ਜਿਵੇਂ ਖੂਨ ਨਸਾਂ 'ਚ ਵਹਿੰਦਾ, ਬੇਰੋਕ ਬੇਆਵਾਜ਼ ਅਹਿਸਾਸ ਰਹਿਤ। ਜਿਵੇਂ ਝੂਮਦੀ ਕੁਦਰਤ, ਜਿਵੇਂ ਵਗਦੀ ਹਵਾ, ਜਿਵੇਂ ਵਹਿੰਦਾ ਦਰਿਆ, ਜਿਵੇਂ ਲਿਸ਼ਕਦੇ ਚੰਨ ਸੂਰਜ। ਬਸ ਇਵੇਂ ਜਿਹੇ ਹੀ, ਬਸ ਇਵੇਂ ਜਿਹੇ ਹੀ ਉਚਾਈਆਂ ਨਿਵਾਈਆਂ 'ਚ ਉਤਰੀਏ ਤੇ ਤਾਂ ਉਮਰ ਲਈ ਪਲਾਂ ਨੂੰ ਯਾਦਾਂ ਦੀ ਬੁਖਾਰੀ 'ਚ ਭਰੀਏ। ਤੇ ਇਸ ਵਡਮੁੱਲੇ ਅਹਿਸਾਸ ਸੰਗ, ਤੇ ਇਸ ਵਡਮੁੱਲੇ ਅਹਿਸਾਸ ਸੰਗ ਜ਼ਿੰਦਗੀ ਦੇ ਟੇਢੇ ਰਸਤੇ ਸਰ ਕਰੀਏ। ਚੱਲ ਇੰਜ ਕਰੀਏ। ਹਾੜਾ ਜੀ ਇਹ ਜ਼ਿੰਦਗੀ, ਹਾੜਾ ਜੀ ਇਹ ਜ਼ਿੰਦਗੀ। ਜ਼ਿੰਦਗੀ ਜੀਕਣ ਮੂੰਗਫਲੀ ਦੀਆਂ ਗੰਢੀਆਂ ਵਰਗੀ, ਜ਼ਿੰਦਗੀ ਜੀਕਣ ਮੂੰਗਫਲੀ ਦੀਆਂ ਗੰਢੀਆਂ ਵਰਗੀ, ਛਿੱਲਣ ਕੱਢਣ ਦੀ ਗੁੱਝੀ ਹਸਰਤ। ਸਾਈਂ ਜੀ, ਸਾਈਂ ਜੀ ਇਹ ਅਰਤਾਂ ਪਰਤਾਂ ਫਰੋਲ ਫਰੋਲ ਕੇ ਹੱਥ ਪਏ ਦੁੱਖਣ, ਕੜਕ ਕੁਸੈਲੀਆਂ ਬੇਸਵਾਦੀ, ਰਮਜਾਂ ਰਸਮਾਂ ਬੇਹਿਸਾਬੀ। ਕੜਕ ਕੁਸੈਲੀਆਂ ਬੇਸਵਾਦੀ, ਰਮਜਾਂ ਰਸਮਾਂ ਬੇਹਿਸਾਬੀ। ਕੋਈ ਕੋਈ ਦਾਣਾ ਬੜਾ ਸਵਾਦੀ, ਕੋਈ ਕੋਈ ਦਾਣਾ ਬੜਾ ਸਵਾਦੀ, ਤੋਰੀ ਰੱਖਦਾ ਅਸ਼ਵ ਮੇਘ ਯੱਗ। ਜਿਉਣਾ ਰਸਮੀ ਠੱਗ ਠਗੋਰੀ, ਜਿਉਣਾ ਰਸਮੀ ਠੱਗ ਠਗੋਰੀ, ਘਾਲਾ ਮਾਲਾ ਜੀਵਨ ਦੀ ਡਗਰ। ਹਾੜਾ ਜੀ, ਹਾੜਾ ਜੀ ਇਹ ਜ਼ਿੰਦਗੀ ਮੂੰਗਫਲੀ ਦੀਆਂ ਗੰਢੀਆਂ ਵਰਗੀ। ਅਗਲੀ ਨਜ਼ਮ। ਇਹ ਅੱਜ ਕੱਲ੍ਹ ਦੇ ਹਾਲਾਤ 'ਤੇ ਵੀ ਦੁਰਘਟਨਾਗ੍ਰਸਤ ਪਹਿਚਾਣ। ਦਹਿਕਦੇ ਵਰਤਮਾਨ 'ਚ ਦੁਰਘਟਨਾਗ੍ਰਸਤ ਪਹਿਚਾਣ ਲਈ, ਦਹਿਕਦੇ ਵਰਤਮਾਨ 'ਚ ਦੁਰਘਟਨਾਗ੍ਰਸਤ ਪਹਿਚਾਣ ਲਈ ਸੁਬਾਹ ਸਵੇਰੇ ਨਿਕਲਦੇ ਘਰਾਂ ਤੋਂ, ਸੁਬਾਹ ਸਵੇਰੇ ਨਿਕਲਦੇ ਘਰਾਂ ਤੋਂ ਮੋਢੇ 'ਤੇ ਚੁੱਕੀ ਸੁਪਨਿਆਂ ਦੀਆਂ ਲਾਸ਼ਾਂ। ਦਿਨ ਭਰ ਮੋਢੇ ਬਦਲਦੇ, ਦਿਨ ਭਰ ਮੋਢੇ ਬਦਲਦੇ, ਸੁਪਨਾ ਇੱਕ ਮੋਢੇ ਤੋਂ ਦੂਜੇ ਮੋਢੇ 'ਤੇ ਧਰਦੇ। ਲੱਭਦੇ ਸਹਾਰਾ ਪੂਰਤੀ ਖਾਤਰ, ਲੱਭਦੇ ਸਹਾਰਾ ਪੂਰਤੀ ਖਾਤਰ ਕਿ ਦੁੱਖਾਂ ਵਾਲੀ ਪੋਟਲੀ ਕੁਝ ਹੌਲੀ ਹੋ ਸਕੇ। ਖੂਨ ਸਹਿਜੇ ਸਹਿਜੇ ਨਸਾਂ 'ਚ ਤੁਰਦਾ, ਖੂਨ ਸਹਿਜੇ ਸਹਿਜੇ ਨਸਾਂ 'ਚ ਤੁਰਦਾ, ਸਭ ਬਰਦਾਸ਼ਤ ਕਰਨ ਦਾ ਮਾਦਾ। ਰੋਹ ਲਰਜ਼ਦਾ, ਖਟਕਦਾ, ਤੜਫਦਾ, ਰੋਹ ਲਰਜ਼ਦਾ, ਖਟਕਦਾ, ਤੜਫਦਾ, ਵਿਦਰੋਹੀ ਸੂਰਤ ਨਾ ਬਣਦਾ। ਸੁਪਨਿਆਂ ਦੀ ਗਰੀਸ ਮੁੱਕਦੀ, ਸੁਪਨਿਆਂ ਦੀ ਗਰੀਸ ਮੁੱਕਦੀ, ਖੜਖੜ ਕਰਦੇ, ਚੁਨਮਰਾਉਂਦੇ, ਟੁੱਟਦੇ, ਪੀੜੋ ਪੀੜ ਮੋਢੇ ਲਈ ਪਰਤਦੇ ਜਦ ਘਰਾਂ ਨੂੰ, ਪੀੜੋ ਪੀੜ ਮੋਢੇ ਲਈ ਪਰਤਦੇ ਜਦ ਘਰਾਂ ਨੂੰ, ਤਾਂ ਘਰ ਛਿਲਤਰਾਂ ਵਾਂਗਰ ਚੁਭਦੇ। ਤਨ ਮਨ ਦੀ ਦਹਲੀਜ਼ 'ਤੇ ਵਰਜਨਾ ਜਦੋਂ ਟੁੱਟਦੀ, ਜ਼ਿੰਦਗੀ ਜਿਉਣ ਦੀ ਵਿਧੀ ਲੱਭਦੀ।
मौत दा एहसास जदों विसरदा, मौत दा एहसास जदों विसरदा तां यक लखत घटित होण दी सिरजणा। प्यार तलिस्मी, प्यार प्यार कीन खाब तलिस्मी चमत्कार, जिवें टूणे बज्जी नींद, जादू जादू के सिर चढ़ बोलदा, जीवन च जद दाखल हुंदा, दखल दिंदा, खलल पाउंदा, मिन्ना मिन्ना दर्द भी दिंदा, दखल दिंदा, खलल पाउंदा, मिन्ना मिन्ना दर्द भी दिंदा। प्यार इलाही नदर, खुश ख्वाब, फराख दिल, सब मुआफ कर दिंदा। प्यार इलाही नदर, खुश ख्वाब, फराख दिल, सब मुआफ कर दिंदा। कीते अणकीते गुनाहां दी सज़ा, मौतों बदतर बंदा ना जी सकदा ना मरदा। ते कदे कदे इंज भी हुंदा, ते कदे कदे इंज भी हुंदा। प्यार जदों रिश्ते विच बजदा, घटना दुर्घटना च वटदी, मैं मासूम ते दूजा मुजरम, मैं मासूम ते दूजा मुजरम, तोहमतां दी झड़ी फिर लगदी। गरूर हंकार ते कब्जा रलदे, गरूर हंकार ते कब्जा रलदे, प्यार दे गल दा फाहा बनदे, रिश्ते नूं सूली ते टंगदे। हर कोई प्यारे जाना चाहे, हर कोई प्यारे जाना चाहे, डंग बनवावे जहर दा स्वाद, बार बार ही चखना चाहे। क्यों जो क्यों जो प्यार तलिस्म चमत्कार, गूंगे दे गुड़ जिहा स्वाद। क्यों जो प्यार तलिस्म चमत्कार, गूंगे दे गुड़ जिहा स्वाद। कुछ गज़ल, गज़लां दे शेर। अखां मीटी सुपने वेंदा रहिंदा है, अखां मीटी सुपने वेंदा रहिंदा है, लगदा है कि प्यार हो गया, वाह जी वाह। तेरियां ख्वाहिशां नूं लगदा है बूर पिया, तेरियां ख्वाहिशां नूं लगदा है बूर पिया, शब्दां दी नित जोत जगावे माशा अल्लाह। दोस्त दुश्मन च ना तैनूं फर्क पवे, दोस्त दुश्मन दा ना तैनूं फर्क पवे, आलम होयों दुख जरेंगा हाय अल्लाह। मिलिया मिलिया जिहा भी कई कुछ मिलिया ना, मिलिया मिलिया जिहा भी कई कुछ मिलिया ना, थोड़ चिरा ਇਹ ਵਸਲ ਦਾ ਸਮਾਂ ਅੱਲਾ ਅੱਲਾ। ਐਵੇਂ ਹੀ ਨਾ ਸ਼ਾਇਸਤਾ ਹੋ ਕੇ ਮਿਲਿਆ ਕਰ, ਐਵੇਂ ਹੀ ਨਾ ਸ਼ਾਇਸਤਾ ਹੋ ਕੇ ਮਿਲਿਆ ਕਰ, ਯਾਰ ਪੁਰਾਣੇ ਹਿੱਕ ਨਾਲ ਲੱਗਣ ਵੱਲਾ ਵੱਲਾ। ਤੇਰੀ ਸ਼ਿੱਦਤ ਵਿੱਚ ਹੀ ਹੋਣਾ ਫਰਕ ਕੋਈ, तेरी शिद्दत विच ही होना फर्क कोई, मत्थे रगड़े पर खाली कासा मौला मौला। इस गज़ल का नाम है दर्द। रेशा रेशा सुपने सारे खिंड जांदे, रेशा रेशा सुपने सारे खिंड जांदे, मोती भालण हंस विदेशी तुर जांदे। किहड़े मिठड़े बोलां दी तू गल करे, किहड़े मिठड़े बोलां दी तू गल करे, शहद वरिते बोल भी डंग च भो जांदे। भटकदे इधर उधर बंदे खिंड जांदे, भटकदे इधर उधर बंदे खिंड जांदे, टोटियां दे विच वंडे जिउणा भुल जांदे। किधरों तुरिया हुण तू किधरे पहुँच गया, किधरों तुरिया हुण तू किधरे पहुँच गया, इस रस्ते ते रब दे घर नहीं आउंदे। प्यार करन लई नेड़े नेड़े आ बईए,
ਪਿਆਰ ਕਰਨ ਲਈ ਨੇੜੇ ਨੇੜੇ ਆ ਬਈਏ, ਮੋਬਾਈਲ 'ਤੇ ਚਿਹਰੇ ਨਾ ਪੜ੍ਹੇ ਜਾਂਦੇ। ਰਸਮਾਂ ਵਾਲੇ ਕਸਮਾਂ ਖਾ ਕੇ ਤੁਰ ਜਾਂਦੇ, ਰਸਮਾਂ ਵਾਲੇ ਕਸਮਾਂ ਖਾ ਕੇ ਤੁਰ ਜਾਂਦੇ, ਝੁੰਡ ਹੀਰਾਂ ਦੇ ਮਗਰੋਂ ਰੋਂਦੇ ਰਹਿ ਜਾਂਦੇ। ਤੱਕੜੀ, ਪੰਜਾ, ਝਾੜੂ ਸਭ ਸਿਆਸਤ ਹੈ, ਤੱਕੜੀ, ਪੰਜਾ, ਝਾੜੂ ਸਭ ਸਿਆਸਤ ਹੈ। ਹੱਕ ਸੱਚ ਦੀ ਬਾਤ ਨਾ ਨੇਤਾ ਕਰ ਪਾਉਂਦੇ। ਇੱਕ ਬੜੀ ਖੂਬਸੂਰਤ ਜਿਹੀ ਨਜ਼ਮ ਹੈ, ਤੇਰੀਆਂ ਖਰਮਸਤੀਆਂ। ਵੇੜਿਆ, ਵੇੜਿਆ ਸੋਚਦੀ ਆ ਤੈਨੂੰ ਬਣਾ ਲਾਂ ਕੰਨਾਂ ਦੇ ਕਾਂਟੇ ਤੇ ਸਜਾ ਲਵਾਂ ਧੌਣ ਦੇ ਆਰ ਪਾਰ। ਵੇੜਿਆ ਸੋਚਦੀ ਆ ਤੈਨੂੰ ਬਣਾ ਲਾਂ ਕੰਨਾਂ ਦੇ ਕਾਂਟੇ ਤੇ ਸਜਾ ਲਵਾਂ ਧੌਣ ਦੇ ਆਰ ਪਾਰ। ਪਰ ਜਾਣਦੀਆਂ ਤੇਰੀਆਂ ਸ਼ਰਾਰਤਾਂ, ਪਰ ਜਾਣਦੀਆਂ ਤੇਰੀਆਂ ਸ਼ਰਾਰਤਾਂ, ਆਨੀ ਬਹਾਨੀ ਹਿੱਲੇਗਾ, ਆਨੀ ਬਹਾਨੀ ਹਿੱਲੇਗਾ ਤੇ ਚੁੰਮੇਗਾ ਗੱਲਾਂ ਨੂੰ ਬਾਰ-ਬਾਰ। ਫਿਰ ਸੋਚਦੀ ਆਂ ਤੈਨੂੰ ਬਣਾ ਲਾਂ ਬੀੜੇ ਕਮੀਜ਼ ਦੇ ਤੇ ਜਚਾ ਲਵਾਂ ਸੀਨੇ ਵਿਚਕਾਰ। ਉਫ ਤੌਬਾ ਤੌਬਾ ਤੇਰੀਆਂ ਖਰਮਸਤੀਆਂ, ਉਫ ਤੌਬਾ ਤੌਬਾ ਤੇਰੀਆਂ ਖਰਮਸਤੀਆਂ। ਜਾਣਦੀਆਂ ਤੇਰੀਆਂ ਬਦਮਾਸ਼ੀਆਂ, ਤੂੰ ਐਵੇਂ ਝਾਕੇਂਗਾ ਅੰਦਰ ਬਾਹਰ। ਫਿਰ ਸੋਚਿਆ ਚੂੜੀਆਂ ਬਣਾ ਲੈਂਦੀ ਆਂ, ਫਿਰ ਸੋਚਿਆ ਚੂੜੀਆਂ ਬਣਾ ਲੈਂਦੀ ਆਂ। ਖਣਕਣਗੀਆਂ ਵੀਣੀਆਂ 'ਚ ਸੰਗੀਤ ਦੀ ਛੈਬਰ ਹਰ ਦਿਨ ਵਾਰ। ਭੈੜਿਆ, ਭੈੜਿਆ ਤੂੰ ਬਾਹਾਂ ਦੀਆਂ ਗੁਲਾਈਆਂ ਨੂੰ ਸ਼ਰਾਰਤੀ ਨਜ਼ਰਾਂ ਨਾਲ ਛੋਹਦਾ ਤੇ ਰੱਖ ਲੈਣਾ ਏ ਬੁੱਲਾਂ ਵਿਚਕਾਰ। ਚੱਲ ਇੰਜ ਕਰਦੇ ਆਂ, ਚੱਲ ਇੰਜ ਕਰਦੇ ਆਂ, ਤੈਨੂੰ ਝਾਂਜਰਾਂ ਬਣਾ ਲੈਂਦੀ ਆਂ। ਝਾਂਜਰਾਂ ਦਾ ਸਾਜ਼ ਹਰ ਵੇਲੇ ਤੂੰ ਮੇਰੇ ਨਾਲ। ਪਰ ਸੋਹਣਿਆ ਤੂੰ ਬਾਜ ਨਹੀਂ ਆਉਂਦਾ, ਪਰ ਸੋਹਣਿਆ ਤੂੰ ਬਾਜ ਹੀ ਨਹੀਂ ਆਉਂਦਾ। ਕੱਢਦਾ ਅਟਖੇਲੀਆਂ, ਕੱਢਦਾ ਕੁਤਕਤਾਰੀਆਂ, ਪੈਰਾਂ ਨੂੰ ਚੁੰਮਦਾ ਜਾਣ ਜਾਣ। ਨਾਰੀਵਾਦੀ ਆਂਦੇ ਨੇ, ਨਾਰੀਵਾਦੀ ਆਂਦੇ ਨੇ, ਇਹ ਕਾਂਟੇ, ਇਹ ਬੀੜੇ, ਇਹ ਚੂੜੀਆਂ, ਇਹ ਝਾਂਜਰਾਂ ਪੋਜੈਸ਼ਨ ਦੀਆਂ ਅਲਾਮਤਾਂ, ਗੁਲਾਮੀ ਦੀਆਂ ਨਿਸ਼ਾਨੀਆਂ। ਚੰਦਰੇ ਉਹ ਕੀ ਜਾਣਨ, ਚੰਦਰੇ ਉਹ ਕੀ ਜਾਣਨ, ਜਜ਼ਬੇ, ਸ਼ਿੱਦਤ, ਤਾਂਘ ਕਿ ਮੁਹੱਬਤ 'ਚ ਡੂੰਘਾ ਲੱਥਿਆਂ, ਕਿ ਮੁਹੱਬਤ 'ਚ ਡੂੰਘਾ ਲੱਥਿਆਂ। ਤੇਰਾ ਮੇਰਾ, ਮੇਰਾ ਤੇਰਾ, ਤੇਰਾ ਮੇਰਾ, ਮੇਰਾ ਤੇਰਾ, ਕੁਝ ਵੀ ਨਾ ਬਚਦਾ, ਸਭ ਹੋ ਜਾਂਦਾ ਇਕਸਾਰ। ਰਿਸ਼ਤੇ ਦਾ ਅਹਿਸਾਸ, ਤੇਰੇ ਜਾਣ ਤੋਂ ਬਾਅਦ ਵੀ ਤੇਰਾ ਅਹਿਸਾਸ ਬਾਕੀ ਹੈ। ਕੁਰਸੀ ਦੀਆਂ ਬਾਹੀਆਂ 'ਤੇ ਤੇਰੇ ਹੱਥਾਂ ਦੇ ਨਿਸ਼ਾਨ ਬਾਕੀ ਹੈ। ਭਰਿਆ ਭਰਿਆ ਜਿਹਾ ਕਮਰਾ ਯਕਦਮ ਖਾਲੀ ਹੋ ਗਿਆ, ਭਰਿਆ ਭਰਿਆ ਜਿਹਾ ਕਮਰਾ ਯਕਦਮ ਖਾਲੀ ਹੋ ਗਿਆ। ਅਜੇ ਉੱਥੇ ਹੀ ਪਿਆ ਤੇਰਾ ਖਾਲੀ ਗਿਲਾਸ ਬਾਕੀ ਹੈ। ਤੇਰੇ ਸਾਹਾਂ ਤੋਂ ਮੇਰੇ ਸਾਹਾਂ ਦਾ ਪੈਮਾਨਾ ਮਾਪਦਾ, ਰੰਗ ਰੱਤਾ ਮਹਿਕਾਂ ਦਾ ਸੈਲਾਬ ਬਾਕੀ ਹੈ। ਤੇਰੇ ਸਾਹਾਂ ਤੋਂ ਮੇਰੇ ਸਾਹਾਂ ਦਾ ਪੈਮਾਨਾ ਮਾਪਦਾ, ਰੰਗ ਰੱਤਾ ਮਹਿਕਾਂ ਦਾ ਸੈਲਾਬ ਬਾਕੀ ਹੈ। ਕਹਿਣ ਨਾ ਕਹਿਣ ਦੀ ਤੇਰੀ ਕਸ਼ਮਕਸ਼ ਦਾ, ਕਹਿਣ ਨਾ ਕਹਿਣ ਦੀ ਤੇਰੀ ਕਸ਼ਮਕਸ਼ ਦਾ, ਮੇਰੀਆਂ ਅੱਖਾਂ 'ਚ ਲੁਕਿਆ ਜਵਾਬ ਬਾਕੀ ਹੈ। ਕਿੰਨਾ ਵੀ ਮਿਲ ਲਈਏ, ਗੱਲਾਂ ਵੀ ਕਰ ਲਈਏ, ਕਿੰਨਾ ਵੀ ਮਿਲ ਲਈਏ, ਗੱਲਾਂ ਵੀ ਕਰ ਲਈਏ, ਲਬਾਂ ਦੀ ਨਮੀ 'ਤੇ ਅਟਕੀ ਜਿਹੀ ਪਿਆਸ ਬਾਕੀ। ਤੇਰੀ ਪਹਿਲੜੀ ਛੋਹ ਸੰਗ ਹੋਇਆ ਸੀ ਜੋ ਮਹਿਸੂਸ ਮੈਨੂੰ, ਤੇਰੀ ਪਹਿਲੜੀ ਛੋਹ ਸੰਗ ਹੋਇਆ ਸੀ ਜੋ ਮਹਿਸੂਸ ਮੈਨੂੰ। ਇੰਦਰੀਆਂ 'ਚ ਉਸ ਸਹਿਰਨ ਦਾ ਅਜੇ ਅਹਿਸਾਸ ਬਾਕੀ ਹੈ। ਉਦਾਸੀ, ਗਮਗੀਨਤਾ ਤੇ ਢਹਿੰਦੀ ਕਲਾ 'ਚ ਵੀ, ਉਦਾਸੀ, ਗਮਗੀਨਤਾ ਤੇ ਢਹਿੰਦੀ ਕਲਾ 'ਚ ਵੀ ਤੇਰੀ ਯਾਦ ਨਾਲ ਆ ਜਾਏ ਬੁੱਲਾਂ 'ਤੇ ਮੁਸਕਾਨ ਬਾਕੀ ਹੈ। ਤੇਰੀ ਹੋਂਦ, ਤੇਰੀ ਆਮਦ, ਤੇਰੀ ਹੋਂਦ,
तेरी आमद संग रुमकदी ਏ ਪੌਣ ਖਿੜਦੀ ਕਾਇਨਾਤ ਤੇ ਜੀਣ ਦਾ ਵਿਸਮਾਦ ਬਾਕੀ ਹੈ। ਰਿਸ਼ਤੇ ਦੀ ਪੁਖਤਗੀ ਏ, ਰਿਸ਼ਤੇ ਦੀ ਪੁਖਤਗੀ ਏ ਕਿ ਤੂੰ ਤੁਰ ਜਾਣਾ ਹੈ, ਪਰ ਲਬਾ ਲਬ ਭਰਿਆ ਰਿਸ਼ਤੇ ਦਾ ਅਹਿਸਾਸ ਬਾਕੀ ਹੈ। ਲਾਸਟ ਤੇ ਉਸ ਤੋਂ ਪਹਿਲਾਂ ਇੱਕ ਬਹੁਤ ਛੋਟੀ ਜਿਹੀ ਨਜ਼ਮ ਹੈ, ਪਰ ਇਹ ਸਭ ਨੂੰ ਬਹੁਤ ਚੰਗੀ ਲੱਗਦੀ ਹੈ। ਦੋਸਤ ਜਾਂ ਕੁਝ ਹੋਰ, ਦੋਸਤ ਜਾਂ ਕੁਝ ਹੋਰ ਨਹੀਂ ਮੈਨੂੰ ਪਤਾ, ਦੋਸਤ ਜਾਂ ਕੁਝ ਹੋਰ ਨਹੀਂ ਮੈਨੂੰ ਪਤਾ, ਤੇਰੇ ਜਾਣ ਤੋਂ ਬਾਅਦ ਬਸ ਇੰਨਾ ਹੀ ਕੀਤਾ ਏ, ਤੇਰੇ ਝੂਠੇ ਗਲਾਸ 'ਚ ਪਾਣੀ ਪੀਤਾ ਏ। ਕਾਫੀ ਟਾਈਮ ਦੋਸਤੋ, ਆਪਣੀਆਂ ਕੁਝ ਕਵਿਤਾਵਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਮੇਰੀ ਪਹਿਲੀ ਕਵਿਤਾ ਦਾ ਅਨੁਮਾਨ ਹੈ ਉਹ। ਪਤਾ ਨਹੀਂ ਕਿਸ ਤਰ੍ਹਾਂ ਦੀ ਹੈ ਉਹ, ਪਤਾ ਨਹੀਂ ਕਿਸ ਤਰ੍ਹਾਂ ਦੀ ਹੈ ਉਹ, ਕਮਰੇ 'ਚ ਇਕੱਲੀ ਬੈਠੀ ਟਿਕਟਿਕੀ ਲਗਾ ਵੇਖਦੀ ਰਹਿੰਦੀ, ਕੰਧ 'ਤੇ ਟੰਗੀ ਪੇਂਟਿੰਗ। ਕਮਰੇ 'ਚ ਇਕੱਲੀ ਬੈਠੀ ਟਿਕਟਿਕੀ ਲਗਾ ਵੇਖਦੀ ਰਹਿੰਦੀ, ਕੰਧ 'ਤੇ ਟੰਗੀ ਪੇਂਟਿੰਗ, ਸਮਝਣ ਦੀ ਕੋਸ਼ਿਸ਼ ਕਰਦੀ ਰੰਗਾਂ ਦੀ ਇਬਾਰਤ, ਸਮਝਣ ਦੀ ਕੋਸ਼ਿਸ਼ ਕਰਦੀ ਰੰਗਾਂ ਦੀ ਇਬਾਰਤ, ਹਰ ਪਲ ਨਵਾਂ ਰੰਗ ਲੱਭਦੀ। ਕਿਸੇ ਦੀ ਦਸਤਕ ਹੁੰਦੀ ਪੇਂਟਿੰਗ ਡਿੱਗ ਪੈਂਦੀ, ਕਿਸੇ ਦੀ ਦਸਤਕ ਹੁੰਦੀ ਪੇਂਟਿੰਗ ਡਿੱਗ ਪੈਂਦੀ, ਉਹ ਕਿੰਨੇ ਹੀ ਰੰਗਾਂ ਨਾਲ ਲਪਾਲਪ ਭਰ ਜਾਂਦੀ। ਪਤਾ ਨਹੀਂ ਕੀ ਲੱਭਦੀ ਰਹਿੰਦੀ, ਕਦੇ ਸਟੋਰ 'ਚ ਫਰੋਲਾ ਫਰੋਲੀ ਕਰਨ ਲੱਗ ਪੈਂਦੀ, ਤੇ ਕਦੇ ਰਸੋਈ 'ਚ ਰੱਖ ਬੈਠਦੀ ਕਿਤੇ ਆਪਣਾ ਆਪ। ਸਕੂਲੋਂ ਪਰਤਦੇ ਬੱਚੇ ਆਉਂਦਿਆਂ ਹੀ ਲੱਭ ਲੈਂਦੇ ਉਸਨੂੰ, ਤੇ ਲਾ ਦਿੰਦੇ ਪ੍ਰਸ਼ਨਾਂ ਦੀ ਝੜੀ, ਤੇ ਉਸਦੇ ਆਪਣੇ ਪ੍ਰਸ਼ਨ ਪਿੱਠ ਪਿੱਛੇ ਲੁਕ ਲੁਕ ਝਾਤੀਆਂ ਮਾਰਦੇ ਰਹਿ ਜਾਂਦੇ। ਉਹ ਜਵਾਬ ਦਿੱਤੇ ਬਿਨਾਂ ਰੋਟੀ ਖਵਾ ਫਟਾਫਟ ਸਵਾ ਦਿੰਦੀ ਉਹਨਾਂ ਨੂੰ। ਬੋਲੀ ਜਾਂਦੀ ਸਹੇਲੀਆਂ 'ਚ ਬੈਠੀ, ਇੰਨੀ ਰਫ਼ਤਾਰ 'ਚ ਦੌੜਦੇ ਸ਼ਬਦ ਕਿ ਫੜੀ ਨਾ ਜਾ ਸਕੇ ਚੁੱਪ, ਇੰਨੀ ਰਫ਼ਤਾਰ 'ਚ ਦੌੜਦੇ ਸ਼ਬਦ ਕਿ ਫੜੀ ਨਾ ਜਾ ਸਕੇ ਚੁੱਪ, ਹੱਸਦੀ ਤਾਂ ਇੰਨਾ ਕਿ ਸ਼ੱਕ ਨਾ ਹੋ ਜਾਏ, ਪਾਣੀ ਅੱਖ 'ਚੋਂ ਵਗਿਆ ਕਿ ਝੱਜਰੀ 'ਚੋਂ ਛਲਕਿਆ। ਛੱਤ 'ਤੇ ਟਹਿਲਦੀ ਕਰਦੀ ਗੱਲਾਂ ਚਿੜੀਆਂ ਘੁੱਗੀਆਂ ਗਟਾਰਾਂ ਨਾਲ, ਛੱਤ 'ਤੇ ਟਹਿਲਦੀ ਕਰਦੀ ਗੱਲਾਂ ਚਿੜੀਆਂ ਘੁੱਗੀਆਂ ਗਟਾਰਾਂ ਨਾਲ, ਕਦੇ ਸ਼ੀ ਕਰਕੇ ਉਡਾ ਦਿੰਦੀ, ਕਦੇ ਦਾਣੇ ਪਾਉਂਦੀ ਬੁਲਾਉਂਦੀ, ਕੀ ਚਾਹੁੰਦੀ ਉਹ ਦਾਣਾ ਕਿ ਉੱਡਣਾ। ਕਵਿਤਾ ਦਾ ਨਾਮ ਹੈ ਪੀੜ। ਚਾਹੁੰਦੀ ਤਾਂ ਸਾਂ ਕਿ ਚੁੱਪ ਹੀ ਰਹਾਂ, ਪਰ ਜਾਣਦੀ ਨਹੀਂ ਸੀ ਸਖਤ ਤਾਰੇ ਟੁੱਟ ਕੇ ਡਿੱਗਦੇ ਤਾਂ ਕਿੰਨਾ ਚੁੱਭਦੇ। ਕਾਲੇ ਰਸਤਿਆਂ ਤੋਂ ਕਿੰਨੀ ਕੁ ਚਾਨਣੀ ਇਕੱਠੀ ਕਰ ਸਕਦੀ ਸਾਂ ਆਪਣੇ ਝੋਲੇ 'ਚ, ਕਾਲੇ ਰਸਤਿਆਂ 'ਚ ਕਿੰਨੀ ਕੁ ਚਾਨਣੀ ਇਕੱਠੀ ਕਰ ਸਕਦੀ ਸਾਂ ਆਪਣੇ ਝੋਲੇ 'ਚ। ਪੈਰਾਂ ਹੇਠ ਠੰਡੀ ਰਾਤ ਤੇ ਤਾਰਿਆਂ ਦੀਆਂ ਕਿਰਚਾਂ 'ਤੇ ਤੁਰਦਿਆਂ ਕੋਈ ਪੀੜ ਬਾਕੀ ਨਾ ਰਹੀ, ਤੇ ਮੈਂ ਚੀਖ ਪਈ, ਉਂਝ ਚਾਹੁੰਦੀ ਤਾਂ ਸਾਂ ਕਿ ਚੁੱਪ ਹੀ ਰਹਾਂ। ਇੱਕ ਕਵਿਤਾ ਹੈ ਹੱਸਦੀ ਹੱਸਦੀ। ਕਦਮ ਚੁੱਕਦਿਆਂ ਹੀ ਜ਼ਮੀਨ ਅਲੋਪ, ਉੱਡਦੇ ਪੰਛੀ ਦਾ ਪਰਛਾਵਾਂ ਉਫਨਦੀ ਨਦੀ 'ਚ ਰੁੜ ਗਿਆ, ਉੱਡਦੇ ਪੰਛੀ ਦਾ ਪਰਛਾਵਾਂ ਉਫਨਦੀ ਨਦੀ 'ਚ ਰੁੜ ਗਿਆ,
ਆਪਣੀ ਰਫ਼ਤਾਰ ਤੋਂ ਤੇਜ਼ ਭੱਜਦੀਆਂ ਸੜਕਾਂ। ਹੱਥ 'ਚ ਰੱਸੀ ਦਾ ਇੱਕ ਸਿਰਾ, ਪੈਰ ਨਾਲ ਵੱਜਾ ਦੂਸਰਾ। ਕਵਿਤਾ ਹੈ ਗੁੱਡੀ। ਉਦੋਂ ਜਦੋਂ ਮੈਂ ਆਪਣੀ ਗੁੱਡੀ ਨਾਲ ਖੇਡਦੀ ਹੁੰਦੀ ਸੀ ਉਹ ਬੋਲਦੀ, ਮੇਰੇ ਨਾਲ ਗੱਲਾਂ ਕਰਦੀ, ਹੱਸਦੀ ਰੋਂਦੀ, ਮੈਨੂੰ ਲਾਡ ਲਡਾਉਂਦੀ, ਕਦੇ ਰੁੱਸ ਜਾਂਦੀ, ਕਹਾਣੀਆਂ ਸੁਣਾਉਂਦੀ, ਕਦੇ ਗੀਤ, ਤੇ ਮੈਂ ਹੁੰਗਾਰਾ ਭਰਦੀ। ਅਜੇ ਵੀ ਹੈ ਮੇਰੇ ਕੋਲ ਉਹ ਗੁੱਡੀ, ਪਰ ਉਹ ਬੋਲਦੀ ਨਹੀਂ, ਬਸ ਚੁੱਪਚਾਪ ਮੈਨੂੰ ਸੁਣਦੀ ਹੈ, ਬਿਨਾਂ ਕੋਈ ਹੁੰਗਾਰਾ ਭਰਿਆ, ਬਿਨਾਂ ਅੱਖਾਂ ਝਪਕਿਆਂ ਵੇਖਦੀ ਰਹਿੰਦੀ ਮੈਨੂੰ ਟਿਕਟਾ। ਅਚਾਨਕ ਹੀ ਜਦੋਂ ਸੁਣਦੀ ਹੈ ਕੰਧ ਤੋਂ ਕੱਲਰ ਭੁਰਨ ਦੀ ਆਵਾਜ਼। ਅਚਾਨਕ ਹੀ ਜਦੋਂ ਸੁਣਦੀ ਏ ਕੰਧ ਤੋਂ ਕੱਲਰ ਭੁਰਨ ਦੀ ਆਵਾਜ਼, ਬਿਨਾਂ ਛੇੜਿਆਂ ਰਸੋਈ 'ਚ ਕੋਈ ਭਾਂਡਾ ਖਿਸਕ ਜਾਂਦਾ ਆਪਣੀ ਜਗ੍ਹਾ ਤੋਂ। ਤੇ ਫਿਰ ਇੱਕ ਤੋਂ ਬਾਅਦ ਇੱਕ ਭਾਂਡਿਆਂ ਦੀ ਠਣ ਠਣ। ਅਚਾਨਕ ਹੀ ਜਦੋਂ ਬਿਨਾਂ ਛੂਹਿਆਂ ਖਿਲਰ ਜਾਂਦੀਆਂ ਤੈਅ ਕੀਤੇ ਕੱਪੜਿਆਂ ਦੀਆਂ ਪਰਤਾਂ, ਸੁਣਦੀ ਏ ਕੀੜਿਆਂ ਦੀ ਪਦਚਾਪ, ਸਰਕ ਰਹੇ ਜੋ ਚੁੱਪਚਾਪ। ਅਚਾਨਕ ਹੀ ਜਦੋਂ ਸੁਣਦੀ ਏ ਆਪਣੇ ਅੰਦਰ ਹੁੰਦੀ ਹਰਕਤ, ਘੁੱਟ ਕੇ ਫੜ ਲੈਂਦੀ ਹਾਂ ਆਪਣੇ ਹੱਥ। ਅਚਾਨਕ ਹੀ ਜਦੋਂ ਸੁਣਦੀ ਏ ਆਪਣੇ ਅੰਦਰ ਹੁੰਦੀ ਹਰਕਤ, ਘੁੱਟ ਕੇ ਫੜ ਲੈਂਦੀ ਹਾਂ ਆਪਣੇ ਹੱਥ, ਡੋਲ ਰਹੀ ਆਪਣੀ ਥਿਰਤਾ ਸੰਭਾਲਣ। ਅਚਾਨਕ ਹੀ ਜਦੋਂ ਸੁਣਦੀ ਏ ਆਪਣੇ ਸਰਕਣ ਦੀ ਆਵਾਜ਼। ਉਲਝ ਰਹੀ। ਜੁਗਾਂ ਤੋਂ ਭਾਲਦੀ ਆ ਰਹੀ, ਸੱਚ, ਰੱਬ, ਅਸਲੀਅਤ, ਆਪਣਾ ਆਪ। ਉਲਟਦੀ ਪਲਟਦੀ, ਆਪਣੇ ਆਪ ਨਾਲ ਉਲਝਦੀ, ਮਸਾਂ ਸਿੱਧੀ ਹੁੰਦੀ ਹਾਂ ਕਿ ਫਿਰ ਉਲਟਬਾਜੀ। ਸੱਚ, ਰੱਬ, ਅਸਲੀਅਤ, ਸਭ ਸਿਰ ਪਾਰ। ਕੀ ਸੰਭਾਲਦੀ ਹਾਂ, ਕਿਹੜੇ ਸ਼ਬਦ ਰਿੜਕ ਰਹੇ ਅੰਦਰ। ਝੂਠ ਬੋਲਦੀ ਹਾਂ ਆਪਣੇ ਆਪ ਨਾਲ। ਅਸਲ ਸੱਚ ਕੁਝ ਵੀ, ਪਰ ਮੈਂ ਉਲਟਦੀ ਪਲਟਦੀ, ਉਲਝਦੀ ਹੀ ਜਾ ਰਹੀ ਖੁਦ ਨੂੰ ਸੰਭਾਲਣ। ਕਵਿਤਾ ਏ ਕਿੱਥੇ ਐ ਤੂੰ। ਆਵਾਜ਼ ਹੀ ਨਹੀਂ ਪਹੁੰਚ ਰਹੀ ਤੇਰੀ ਮੇਰੇ ਤੀਕ, ਕਿੱਥੇ ਐ ਤੂੰ। ਛੱਤ ਤੇ ਲੱਭਣ ਗਈ, ਚੰਨ ਸੁਰਖ ਵਸਤਰ ਪਾਈ ਟਹਿਲ ਰਿਹਾ ਸੀ ਮੇਰੀ ਉਡੀਕ 'ਚ। ਛੱਤ ਤੇ ਲੱਭਣ ਗਈ, ਚੰਨ ਸੁਰਖ ਵਸਤਰ ਪਾਈ ਟਹਿਲ ਰਿਹਾ ਸੀ ਮੇਰੀ ਉਡੀਕ 'ਚ। ਅਣਗੌਲਿਆਂ ਕਰ ਪੌੜੀਆਂ ਉਤਰ ਆਈ ਤੈਨੂੰ ਲੱਭਦੀ। ਚੰਨ ਮੁਸਕਰਾ ਪਿਆ। ਕਮਰੇ 'ਚ ਆਈ, ਡਾਇਰੀ ਫੜਫੜਾ ਰਹੀ ਸੀ ਪਲੰਗ ਤੇ। ਬੇਧਿਆਨਾ ਕਰ ਕੰਧਾਂ ਤੋਂ ਪੁੱਛਣ ਲੱਗੀ, ਕਹਿਣ ਲੱਗੀਆਂ, ਧਿਆਨ ਨਾਲ ਦੇਖ, ਕੋਨਿਆਂ 'ਚ ਵੀ ਲੁਕ ਜਾਂਦਾ ਕਦੀ ਕਦੀ, ਕਮਰੇ ਦੇ ਹੋਣ ਜਾਂ ਡਾਇਰੀ ਦੇ। ਧਿਆਨ ਨਾਲ ਦੇਖ, ਕੋਨਿਆਂ 'ਚ ਵੀ ਲੁਕ ਜਾਂਦਾ ਕਦੇ ਕਦੇ, ਕਮਰੇ ਦੇ ਹੋਣ ਜਾਂ ਡਾਇਰੀ ਦੇ। ਪਰ ਤੂੰ ਕਿਤੇ ਨਹੀਂ ਸੀ। ਇੱਧਰ ਉੱਧਰ ਸਾਰੇ ਘਰ 'ਚ ਲੱਭਿਆ, ਹਰ ਸ਼ੈ ਤੁਰ ਪਈ ਮੇਰੇ ਨਾਲ ਤੈਨੂੰ ਲੱਭਣ। ਹੰਬ ਹਾਰ ਕੇ ਬਹਿ ਗਈ, ਚੁੱਪਚਾਪ ਅੱਖਾਂ ਬੰਦ ਕਰ। ਅਚਾਨਕ ਖਟਕਾ ਹੋਇਆ। ਇਹ ਕੌਣ ਕੁੰਡੀ ਖੜਕਾ ਰਿਹਾ ਸੀ ਮੇਰੇ ਅੰਦਰ। ਕਵਿਤਾ ਹੈ ਪੰਖੇਰੂ। ਸੋਚਦੀ ਸਾਂ, ਨਾਨੀ ਨੇ ਮਾਂ ਦੇ ਦੁਪੱਟੇ ਤੇ ਚਿੜੀਆਂ, ਕਬੂਤਰ, ਮੋਰ, ਘੁੱਗੀਆਂ ਹੀ ਕਿਉਂ ਬਣਾਏ।
ਸੋਚਦੀ ਸਾਂ, ਨਾਨੀ ਨੇ ਮਾਂ ਦੇ ਦੁਪੱਟੇ 'ਤੇ ਚਿੜੀਆਂ, ਕਬੂਤਰ, ਮੋਰ, ਘੁੱਗੀਆਂ ਹੀ ਕਿਉਂ ਬਣਾਏ? ਮਾਂ ਦੱਸਦੀ ਏ, ਨਾਨੀ ਨੇ ਇਹ ਦੁਪੱਟਾ ਦਿੰਦਿਆਂ ਕਿਹਾ ਸੀ, ਇਹਨਾਂ ਪੰਖੇਰੂਆਂ ਨੂੰ ਉੱਡਣ ਨਾ ਦੇਈਂ। ਮਾਂ ਦੱਸਦੀ ਏ, ਨਾਨੀ ਨੇ ਇਹ ਦੁਪੱਟਾ ਦਿੰਦਿਆਂ ਕਿਹਾ ਸੀ, ਇਹਨਾਂ ਪੰਖੇਰਿਆਂ ਨੂੰ ਉੱਡਣ ਨਾ ਦੇਈਂ। ਮਾਂ ਸਾਰੀ ਉਮਰ ਇਹਨਾਂ ਦੀ ਰਾਖੀ 'ਤੇ ਲੱਗੀ ਰਹੀ। ਇੱਕ ਵੀ ਧਾਗਾ ਉਧੜਦਾ ਨਾਨੀ ਦੀ ਦਿੱਤੀ ਸੂਈ ਨਾਲ ਖੰਭ ਗੰਢ ਦਿੰਦੀ। ਫਿਰ ਮਾਂ ਨੇ ਇਹ ਦੁਪੱਟਾ ਮੈਨੂੰ ਦਿੰਦਿਆਂ ਕਿਹਾ, ਇਹ ਪੰਛੀ ਬੜੇ ਬੇਸਬਰੇ ਹੁੰਦੇ, ਉੱਡਣ ਕਰਦੇ। ਤੇ ਫਿਰ ਇੱਕਦਮ ਚੁੱਪ ਹੋ ਗਈ। ਪਰ ਫਿਰ ਅਚਾਨਕ ਚੁੱਪ ਤੋੜਦੀ ਬੋਲੀ, ਦੇਖੀ ਇਹ ਤੈਨੂੰ ਵੀ ਉਡਾ ਨਾ ਲੈ ਜਾਣ। ਹੁਣ ਸੋਚ ਰਹੀ ਹਾਂ, ਨਾਨੀ ਨੇ ਪੰਛੀ ਹੀ ਕਿਉਂ ਬਣਾਏ। ਕਵਿਤਾ ਹੈ ਜਿੱਤ ਜਾਂ ਹਾਰ। ਲੈ ਗਿਆ ਮੈਨੂੰ ਘਰ ਦੇ ਪਿਛਵਾੜੇ ਕੱਚੀ ਕੋਠੜੀ 'ਚ, ਦਿਖਾਏ ਆਪਣੇ ਟੁੱਟੇ ਖਿਡੌਣੇ, ਫੱਟੀ 'ਤੇ ਲਿਖੇ ਆਪਣੇ ਆਖਰੀ ਅੱਖਰ, ਮਿੱਟੀ ਦੀ ਬੁਗਨੀ 'ਚ ਜੋੜੇ ਸੁਪਨੇ। ਫਰੇਮ 'ਚੋਂ ਝਾਕਦਾ ਮਾਂ ਬਾਪ ਦਾ ਪਿਆਰ, ਉਧੜ ਰਹੇ ਰੱਖੜੀਆਂ ਦੇ ਧਾਗੇ, ਪਹਿਲੇ ਪਿਆਰ ਦੀਆਂ ਚਿੱਠੀਆਂ, ਦੋਸਤ ਦੇ ਜਨਮ ਦਿਨ 'ਤੇ ਬਾਲੀ ਅੱਧ ਜਲੀ ਮੋਮਬੱਤੀ, ਨੁੱਕਰੇ ਲੱਗਾ ਟੁੱਟਾ ਸਾਈਕਲ, ਸਭ ਕੁਛ ਦਿਖਾਤਾ। ਪਰ ਜਦ ਸ਼ਤਰੰਜ ਦੀ ਵਿਸ਼ੀ ਬਿਸਾਤ 'ਤੇ ਚੱਲ ਰਹੀ ਖੇਡ ਬਾਰੇ ਪੁੱਛਿਆ, ਤਾਂ ਬਾਹੋਂ ਫੜ ਬਾਹਰ ਲੈ ਆਇਆ, ਜਿੰਦਰਾ ਲਾ ਦਿੱਤਾ। ਹੁਣ ਮੈਂ ਬਾਰੀ ਦੀਆਂ ਚੀਥਾਂ 'ਚੋਂ ਵੇਖਦੀ, ਸਮਝਣ ਦੀ ਕੋਸ਼ਿਸ਼ ਕਰ ਰਹੀ, ਆਪਣੇ ਆਪ ਨਾਲ ਖੇਡਦਾ, ਉਹ ਜਿੱਤ ਰਿਹਾ ਜਾਂ ਹਾਰ। ਮੇਰੀ ਆਖਰੀ ਕਵਿਤਾ ਹੈ ਪਾਗਲ। ਹੋ ਸਕਦਾ ਉਹ ਲੋਕ ਮੇਰੇ 'ਤੇ ਹੱਸ ਰਹੇ ਹੋਣ, ਕਹਿ ਕਹੇ ਲਗਾ ਰਹੇ ਹੋਣ, ਮੇਰਾ ਜ਼ਿਕਰ ਚੱਲ ਰਿਹਾ ਹੋਵੇ ਉਹਨਾਂ ਦੇ ਠਹਾਕਿਆਂ 'ਚ, ਤੇ ਮੈਂ ਪਾਗਲਖਾਨੇ ਦੀ ਖਿੜਕੀ 'ਤੇ ਖੜੀ ਚੜ੍ਹਦੇ ਸੂਰਜ ਦਾ ਨਜ਼ਾਰਾ ਵੇਖ ਰਹੀ। ਸੂਰਜ ਉੱਡਦੇ ਪੰਛੀਆਂ 'ਚੋਂ ਉਹ ਪੰਛੀ ਵੇਖ ਮੁਸਕਰਾ ਰਿਹਾ ਜੋ ਮੈਂ ਪਹਿਲੀ ਵਾਰ ਕੋਰੀ ਕੈਨਵਸ 'ਤੇ ਚਿੱਤਰਿਆ ਸੀ। ਸੂਰਜ ਉੱਡਦੇ ਪੰਛੀਆਂ 'ਚੋਂ ਉਹ ਪੰਛੀ ਵੇਖ ਮੁਸਕਰਾ ਰਿਹਾ ਜੋ ਮੈਂ ਪਹਿਲੀ ਵਾਰ ਕੋਰੀ ਕੈਨਵਸ 'ਤੇ ਚਿੱਤਰਿਆ ਸੀ। ਤੇ ਫਿਰ ਮੈਂ ਪਾਗਲ ਹੋ ਗਈ। ਦੂਰ ਸ਼ਹਿਰ 'ਚ ਠਹਾਕਿਆਂ ਦਾ ਸ਼ੋਰ ਵੱਧ ਰਿਹਾ, ਤੇ ਮੈਂ ਖਿੜਕੀ 'ਤੇ ਖੜੀ ਚੜ੍ਹਦੇ ਸੂਰਜ ਦੀ ਲਾਲਗੀ 'ਚ ਦੂਰ ਉੱਡਦੀ ਡਾਰ 'ਚੋਂ ਆਪਣਾ ਚਿੱਤਰਿਆ ਪੰਛੀ ਪਹਿਚਾਨਣ ਦੀ ਕੋਸ਼ਿਸ਼ ਕਰ ਰਹੀ। ਬਹੁਤ ਸ਼ੁਕਰੀਆ ਦੋਸਤੋ। ਮੇਰੀ ਕਹਾਣੀ ਦਾ ਨਾਮ ਹੈ ਛਿੰਦੇ ਕੀ ਰਨ। ਕਹਾਣੀ ਸੰਗ੍ਰਹਿ ਮੈਂ ਤੇ ਉਹਦੇ ਵਿੱਚੋਂ ਇਹ ਆਖਰੀ ਕਹਾਣੀ ਹੈ ਛਿੰਦੇ ਕੀ ਰਨ। ਕੌਣ ਕਹਿੰਦਾ ਕਿ ਭੂਤਾਂ ਪ੍ਰੇਤਾਂ ਨਹੀਂ ਹੁੰਦੀਆਂ? ਉਹ ਤੁਹਾਨੂੰ ਕੀ ਪਤਾ ਕੱਲ ਦੇ ਜੰਮਿਆਂ ਨੂੰ। ਤੁਹਾਡੇ ਭਾਣੇ ਤਾਂ ਉਹੀ ਕਮਲੀ ਹੋਗੀ ਸੌਰੀ ਦੀ। ਭਾਈ ਸਾਨੂੰ ਤਾਂ ਸਾਰਾ ਕੁਝ ਪਤਾ ਹੈ। ਉਹੀ ਉਹੀ ਕਾਹਨੂੰ ਉਪਰੀ ਕਸਰ ਹੋ ਗਈ ਉਹਨੂੰ ਤਾਂ। ਕਚੀਲ ਚਿੰਬੜ ਗਈ ਕਚੀਲ, ਤਾਂ ਹੀ ਤਾਂ ਐ ਹਾਰ ਸੰਗਾਰ ਕਰੀ ਗਲੀਆਂ 'ਚ ਫਿਰਦੀ ਐ। ਕੋਈ ਨਵੀਂ ਵਿਆਹੀ ਬੇਮੌਤ ਮਰੀ ਹੂ ਭਾਈ ਕਦੀ। ਗਤੀ ਨਹੀਂ ਹੁੰਦੀ ਐ, ਬਸ ਉਸੇ ਦੀ ਕਸਰ ਹੈ। ਬਾਬੇ ਜੀਤੇ ਦੀ ਇਸ ਗੱਲ ਨੇ ਸੱਥ 'ਚ ਬੈਠੇ ਨਿੱਕੇ ਵੱਡੇ ਸਭ ਦੇ ਸਾਹ ਜੀਵ ਲਏ। ਕਿੰਨੇ ਦਿਨ ਹੋ ਗਏ ਸੀ ਪਿੰਡ 'ਚ ਆ ਕੁਝ ਚੱਲਦਿਆਂ। ਜਿੱਥੇ ਦੋ ਮੂੰਹ ਜੁੜਦੇ ਬਸ ਆਹੀ ਗੱਲਾਂ ਹੁੰਦੀਆਂ। ਕੋਈ ਮਸਾਣੀ ਆਖਦਾ, ਕੋਈ ਪ੍ਰੇਤ ਆਖਦਾ, ਤੇ ਕੋਈ ਛਿੰਦੇ ਦੀ ਆਤਮਾ। ਆਹੋ ਛਿੰਦਾ ਰੂਪੋ ਦਾ ਘਰ ਵਾਲਾ। ਰੂਪੋ ਕੌਣ ਸੀ, ਕਿੱਥੋਂ ਸੀ, ਕੀ ਜਾਤ ਤੇ ਕੀ ਪਾਤ, ਕਿਸੇ ਨੂੰ ਨਹੀਂ ਸੀ ਪਤਾ।
ਬਸ ਇੱਕ ਸਵੇਰ ਅਚਾਨਕ ਹੱਟੀ ਪੱਠੀ ਕੂਕਰਾਂ ਵੱਜਣ ਲੱਗ ਪਈਆਂ ਕਿ ਛਿੰਦਾ ਡਰਾਈਵਰ ਲਟੈਣ ਵਰਗੀ ਤੀਵੀਂ ਲੈ ਕੇ ਆਇਆ। ਛੜਿਆਂ ਦੇ ਵਿਹੜੇ ਤੀਵੀਂ, ਖੰਭਾਂ ਦੀਆਂ ਡਾਰਾਂ ਤਾਂ ਉੱਡੀਆਂ, ਪਰ ਰੂਪੋ ਦੇ ਰੂਪ ਅੱਗੇ ਸਭ ਦੇ ਖੰਭ ਕੁਤਰੇ ਗਏ। ਜਿਹੜਾ ਦੇਖਦਾ ਦੰਦਾਂ ਥੱਲੇ ਉਂਗਲ ਦੇ ਕੇ ਰਹਿ ਜਾਂਦਾ। ਨੀ ਰੂੰ ਵਰਗੀ ਹੈ, ਨੀਰੀ ਰੂੰ, ਤੇ ਅੱਖ ਤਾਂ ਮਰ ਐਡੀ ਐਡੀ ਹੈ। ਰੂਪੋ ਬਾਰੇ ਦੱਸਦਿਆਂ ਪਿੰਡ ਦੀਆਂ ਬੁੜੀਆਂ ਦੀ ਪਹਿਲੀ ਉਂਗਲ ਦੇ ਪੋਟੇ ਤੇ ਅੰਗੂਠੇ ਵਿਚਲਾ ਫਰਕ ਵੱਧ ਜਾਂਦਾ। ਛਿੰਦੇ ਦੇ ਵਿਹੜੇ ਰੂਪੋ ਨੂੰ ਵੇਖਣ ਤੇ ਖਬਰ ਦੇ ਸੱਚ ਝੂਠ ਹੋਣ ਦਾ ਪਤਾ ਲਗਾਉਣ ਵਾਲਿਆਂ ਦਾ ਜਿਵੇਂ ਮੇਲਾ ਹੀ ਲੱਗ ਗਿਆ। ਜਿਹਨੂੰ ਵੀ ਪਤਾ ਲੱਗਦਾ ਹੱਥਲਾ ਕੰਮ ਛੱਡ ਉਹਦੇ ਘਰ ਵੱਲ ਨੂੰ ਹੋ ਤੁਰਦਾ। ਰੂਪੋ ਦੇ ਨਾਲ ਅੱਜ ਛਿੰਦੇ ਨੂੰ ਵੀ ਰੂਪ ਚੜ੍ਹ ਆਇਆ ਸੀ। ਰੰਗੇ ਹੋਏ ਸ਼ਾਹ ਕਾਲੇ ਵਾਲ, ਕੁੰਡੀਆਂ ਮੁੱਛਾਂ, ਨਵਾਂ ਚਾਦਰਾ ਸਾਫਾ। ਗੱਲ ਕੀ 38 ਬਹਾਰਾਂ ਦਾਰੂ ਚ ਉਡਾ ਚੁੱਕਾ ਛਿੰਦਾ ਅੱਜ ਵੀ ਜਿਵੇਂ ਸੱਜਰਾ ਹੀ ਜਵਾਨ ਹੋਇਆ ਸੀ। ਜਦ ਪਿੰਡ ਦੀ ਕੋਈ ਮੁਟਿਆਰ ਰੂਪੋ ਨੂੰ ਵੇਖ ਅੰਦਰਲੀ ਬੈਠਕ ਚੋਂ ਬਾਹਰ ਆਉਂਦੀ ਤੇ ਦੂਜਿਆਂ ਨੂੰ ਉਹਦੇ ਬਾਰੇ ਦੱਸਦੀ ਤਾਂ ਛਿੰਦੇ ਦੀ ਮੁੱਛ ਨੂੰ ਮੱਲੋ ਮੱਲੀ ਇੱਕ ਤਾਹੂਰ ਆ ਜਾਂਦਾ। ਸਾਫੇ ਦਾ ਮਾਵਾ ਲਾਚੜ ਕੇ ਹੋਰ ਆਕੜ ਜਾਂਦਾ ਤੇ ਜੁੱਤੀ ਦੀ ਨੋਕ ਦੋਹਾਂ ਨਾਲ ਵਾਰੇ ਸਾਰੇ ਲੈਂਦੀ। ਪਿੰਡ ਵਾਲਿਆਂ ਦੇ ਜਾਣ ਬਾਅਦ ਛਿੰਦੇ ਤੇ ਰੂਪੋ ਨੇ ਗੁਰੂ ਘਰ ਮੱਥਾ ਟੇਕਿਆ, ਦੇਗ ਕਰਾਈ ਤੇ ਸਾਰੇ ਪਿੰਡ 'ਚ ਪਤਾਸੇ ਵੰਡ ਦਿੱਤੇ। ਛਿੰਦੇ ਨੇ ਤਾਂ ਸਮਾਧ ਵਾਲੇ ਬਾਬੇ ਤੋਂ ਥੌਲਾ ਵੀ ਪਵਾ ਲਿਆ, ਮਤੇ ਰੂਪੋ ਦੇ ਰੂਪ ਨੂੰ ਕਿਸੇ ਦੀ ਨਜ਼ਰ ਹੀ ਨਾ ਲੱਗ ਜਾਏ। ਛਿੰਦੇ ਨੂੰ ਘਰ ਹੋਰ ਦਾ ਹੋਰ ਲੱਗਣ ਲੱਗ ਗਿਆ ਸੀ, ਜਿਵੇਂ ਭਰਿਆ ਹੱਸਦਾ। ਛਿੰਦੇ ਦੀ ਬੇਬੇ ਤਾਂ ਉਹਨੂੰ ਉਂਗਲ ਫੜ ਕੇ ਤੁਰਨਾ ਸਿਖਾਉਣ ਤੋਂ ਪਹਿਲਾਂ ਹੀ ਤੁਰ ਗਈ ਸੀ। ਉਸ ਤੋਂ ਬਾਅਦ ਛਿੰਦੇ ਨੇ ਇਸ ਵਿਹੜੇ 'ਚ ਕਦੇ ਬਾਪ ਦੇ ਤੇ ਫਿਰ ਆਪਦੇ ਸ਼ਰਾਬੀ ਯਾਰ ਵੇਲੀ ਦੇਖੇ ਸੀ ਬਸ। ਤਾਂ ਹੀ ਤਾਂ ਪਿੰਡ ਵਾਲਿਆਂ ਨੇ ਇਸ ਘਰ ਦੀ ਅੱਲ ਪਾ ਲਈ ਸੀ, ਛੜਿਆਂ ਦਾ ਵਿਹੜਾ। ਇਹਨਾਂ ਲੱਸਣਾਂ ਨੂੰ ਤਾਂ ਕੋਈ ਸਾਖ ਨਹੀਂ ਤੀ ਜੁੜਿਆ, ਨਹੀਂ ਤਾਂ ਐਡਾ ਕੱਦ ਕਾਠ ਤੇ ਉੱਤੋਂ ਚੰਗਾ ਡਰਾਈਵਰ। ਪਰ ਅਗਲਿਆਂ ਆਪਦੀ ਧੀ ਦਲਦਲ 'ਚ ਥੋੜਾ ਧੱਕਣੀ ਸੀ। ਆਹ ਤਾਂ ਰੂਪੋ ਦੇ ਕਰਮ, ਬਈ ਇਹਦਾ ਕੰਜਰ ਦਾ ਯਾਰ ਸੀ ਇੱਕ ਪੱਕਾ ਜਮਾ। ਬੱਲੀ ਨਾਮ ਸੀ ਉਹਦਾ, ਸਿਰੇ ਦਾ ਡਰਾਈਵਰ ਤੇ ਉੱਤੋਂ ਸਿਰੇ ਦਾ ਜੁਗਾੜੀ। ਮੈਂ ਕਿਹਾ ਖੜਾ ਖੜੋਤਾ ਬੰਦਾ ਕੀ ਨਾ ਵਾਰੇ ਸਾਰੇ ਲੈਂਦੀ। ਪਿੰਡ ਵਾਲਿਆਂ ਦੇ ਜਾਣ ਬਾਅਦ ਛਿੰਦੇ ਤੇ ਰੂਪੋ ਨੇ ਗੁਰੂ ਘਰ ਮੱਥਾ ਟੇਕਿਆ, ਦੇਗ ਕਰਾਈ ਤੇ ਸਾਰੇ ਪਿੰਡ 'ਚ ਪਤਾਸੇ ਵੰਡ ਦਿੱਤੇ। ਛਿੰਦੇ ਨੇ ਤਾਂ ਸਮਾਧ ਵਾਲੇ ਬਾਬੇ ਤੋਂ ਥੌਲਾ ਵੀ ਪਵਾ ਲਿਆ, ਮਤੇ ਰੂਪੋ ਦੇ ਰੂਪ ਨੂੰ ਕਿਸੇ ਦੀ ਨਜ਼ਰ ਹੀ ਨਾ ਲੱਗ ਜਾਏ। ਛਿੰਦੇ ਨੂੰ ਘਰ ਹੋਰ ਦਾ ਹੋਰ ਲੱਗਣ ਲੱਗ ਗਿਆ ਸੀ, ਜਿਵੇਂ ਭਰਿਆ ਹੱਸਦਾ। ਛਿੰਦੇ ਦੀ ਬੇਬੇ ਤਾਂ ਉਹਨੂੰ ਉਂਗਲ ਫੜ ਕੇ ਤੁਰਨਾ ਸਿਖਾਉਣ ਤੋਂ ਪਹਿਲਾਂ ਹੀ ਤੁਰ ਗਈ ਸੀ। ਉਸ ਤੋਂ ਬਾਅਦ ਛਿੰਦੇ ਨੇ ਇਸ ਵਿਹੜੇ 'ਚ ਕਦੇ ਬਾਪ ਦੇ ਤੇ ਫਿਰ ਆਪਦੇ ਸ਼ਰਾਬੀ ਯਾਰ ਵੇਲੀ ਦੇਖੇ ਸੀ ਬਸ। ਤਾਂ ਹੀ ਤਾਂ ਪਿੰਡ ਵਾਲਿਆਂ ਨੇ ਇਸ ਘਰ ਦੀ ਅੱਲ ਪਾ ਲਈ ਸੀ, ਛੜਿਆਂ ਦਾ ਵਿਹੜਾ। ਇਹਨਾਂ ਲੱਸਣਾਂ ਨੂੰ ਤਾਂ ਕੋਈ ਸਾਖ ਨਹੀਂ ਤੀ ਜੁੜਿਆ, ਨਹੀਂ ਤਾਂ ਐਡਾ ਕੱਦ ਕਾਠ ਤੇ ਉੱਤੋਂ ਚੰਗਾ ਡਰਾਈਵਰ। ਪਰ ਅਗਲਿਆਂ ਆਪਦੀ ਧੀ ਦਲਦਲ 'ਚ ਥੋੜਾ ਧੱਕਣੀ ਸੀ। ਆਹ ਤਾਂ ਰੂਪੋ ਦੇ ਕਰਮ, ਬਈ ਇਹਦਾ ਕੰਜਰ ਦਾ ਯਾਰ ਸੀ ਇੱਕ ਪੱਕਾ ਜਮਾ। ਬੱਲੀ ਨਾਮ ਸੀ ਉਹਦਾ, ਸਿਰੇ ਦਾ ਡਰਾਈਵਰ ਤੇ ਉੱਤੋਂ ਸਿਰੇ ਦਾ ਜੁਗਾੜੀ। ਮੈਂ ਕਿਹਾ ਖੜਾ ਖੜੋਤਾ ਬੰਦਾ ਕੀ ਨਾ ਵੇਚਦੇ, ਨਜਾਇਜ਼ ਮਾਲ ਵੇਚਦਾ ਬਾਹਰੋਂ ਲਿਆ ਕੇ। ਪਰ ਮਜਾਲ ਹੈ ਕਦੀ ਵੀ ਪੁਲਿਸ ਦੇ ਡਿੱਕੇ ਚੜਿਆ ਹੋਵੇ। ਆ ਛਿੰਦੇ ਦਾ ਪੱਗ ਵੱਟ ਭਰਾ ਸੀ, ਪਰ ਪੱਗ ਨਹੀਂ ਬਈ, ਅਸਲ 'ਚ ਤਾਂ ਪੈਗ ਵੱਟ ਭਰਾ ਸੀ ਉਹ। ਇਕੱਠੇ ਪੀਂਦੇ, ਰੱਜਦੇ, ਖੌਰੂ ਪਾਉਂਦੇ ਤੇ ਇਕੱਠੇ ਹੀ ਟੱਕਦੇ ਗੇੜਿਆਂ ਤੇ ਜਾਂਦੇ। ਉਹ ਮਖਿਆ ਛਿੰਦਾ ਡਰਾਈਵਰੀ ਸਿੱਖਿਆ ਹੀ ਬੱਲੀ ਤੋਂ ਸੀ ਯਾਰ। ਬਾਬਾ ਜੀਤਾ ਰੂਪੋ ਦੇ ਆਉਣ ਤੋਂ ਪਹਿਲਾਂ ਦੀ ਗੱਲ ਦੱਸਦਾ। ਬੱਲੀ ਦੀ ਯਾਰੀ ਦੇ ਸਿਰ ਤੇ ਛਿੰਦਾ ਛਾਲਾਂ ਮਾਰਦਾ ਆਖਦਾ, ਬਈ ਹੈ ਤਾਂ ਤੂੰ ਮੈਥੋਂ ਅੱਧੀ ਦਰਜਨ ਸਾਲਾਂ ਦੀ ਛੋਟਾ, ਪਰ ਜੁਗਾੜ ਪੁਣੇ 'ਚ 2-4 ਦਰਜਨ ਸਾਲਾਂ ਦੀ ਅੱਗੇ ਹੀ ਲੰਘ ਜਾਣਾ। ਤੇਰੇ ਹੁੰਦਿਆਂ ਤਾਂ ਯਮਰਾਜ ਵੀ ਮੇਰੀ ਬਾਹ ਵੱਲ ਨਹੀਂ ਝਾਕ ਸਕਦਾ, ਤੇ ਇਹੋ ਜਿਹਾ ਜੁਗਾੜ ਲਾਉਣਾ ਵੀ ਉਹਨੇ ਭੁਲੇਖੇ 'ਚ ਹੀ ਪੈ ਜਾਣਾ। ਕਿਉਂ ਝੂਠ ਹੈ ਕੋਈ?
ਉਹ ਬੱਲੀ ਤਾਂ ਆਪਣੀ ਆਈ ਤੇ ਆਵੇ ਤਾਂ ਰੱਬ ਨੂੰ ਕੀ ਨਾ ਪੰਬਲ ਪੂਸਿਆਂ ਚ ਪਾ ਜੇ। ਉਹ ਵੀ ਉੱਪਰ ਬੈਠਾ ਸੋਚੂ ਵੀ ਮੈਂ ਹੈਗਾ ਵੀ ਆ ਕਿ ਨਾ। ਹਾਂ ਬੰਦੇ ਬੁੰਦੇ ਤੋਂ ਕਿਸ ਬਾਤ ਕੀ ਮੂਲੀ ਹੈ। ਬੱਲੀ ਕੱਕੀਆਂ ਮੁੱਛਾਂ ਤੇ ਹੱਥ ਫੇਚੂ ਵੀ ਮੈਂ ਹੈਗਾ ਵੀ ਆ ਕਿ ਨਾ। ਹਾਂ ਬੰਦੇ ਬੁੰਦੇ ਤੋਂ ਕਿਸ ਬਾਤ ਕੀ ਮੂਲੀ ਹੈ। ਬੱਲੀ ਕੱਕੀਆਂ ਮੁੱਛਾਂ ਤੇ ਹੱਥ ਫੇਰਦਾ ਆਪਣੇ ਜੁਗਾੜ ਪੁਨੇ ਦੇ ਹੁਨਰ ਦੀ ਸਿਫਤ ਬੰਨ੍ਹ ਦਿੰਦਾ। ਪਰ ਉਦਣ ਬੱਲੀ ਦੇ ਹੁਨਰ ਨੇ ਅੰਤਾਂ ਦੀ ਹੇਠੀ ਮੰਨੀ ਸੀ ਜਿੱਦਣ ਬੱਲੀ ਨੂੰ ਬਿਨਾਂ ਦੱਸੇ ਗੇੜੇ ਤੇ ਗਿਆ ਛਿੰਦਾ ਰੂਪੋ ਨੂੰ ਲੈ ਆਇਆ ਸੀ। ਚੰਗੀ ਨਹੀਂ ਕੀਤੀ ਛਿੰਦਿਆ, ਐਡਾ ਔਲਾ ਕੱਲਾ ਹੀ ਰੰਨ ਵਾਲਾ ਹੋ ਬੈਠਾ। ਸਾਲਿਆ ਮੈਂ ਤੇਥੋਂ ਉਮਰ 'ਚ ਛੋਟਾ ਅਜੇ, ਮੈਨੂੰ ਤਾਂ ਥੋੜ ਗਿਆ ਯਾਰੀ ਬੱਲੀ ਦੀ। ਉਹ ਤੂਤ ਕਾ ਮੋਛਾ ਇਤਨੀ ਸੌਖੀ ਨਹੀਂ ਹੁੰਦੀ ਛਿੰਦਾ ਸਿਆਂ। ਰੂਪੋ ਦਾ ਮੂੰਹ ਦੇਖਣ ਤੋਂ ਬਾਅਦ ਸ਼ਰਾਬ ਨਾਲ ਰੱਜਿਆ ਬੱਲੀ ਕਿੰਨਾ ਹੀ ਚਿਰ ਬਕੜਵਾ ਕਰਦਾ ਰਿਹਾ। ਤੇ ਉਦਣ ਜਿੱਦਣ ਛਿੰਦੇ ਨੇ ਰੂਪੋ ਦੇ ਆਖਿਆ ਬੱਲੀ ਨੂੰ ਘਰ ਬਹਿ ਕੇ ਪੀਣ ਤੇ ਇਕੱਠੇ ਟਰੱਕ ਦੇ ਗੇੜਿਆਂ ਤੇ ਜਾਣ ਤੋਂ ਮਨਾ ਕੀਤਾ ਤਾਂ ਬੱਲੀ ਨੇ ਜਿਵੇਂ ਯਾਰੀ ਵਾਲੀ ਚੁਗਾਠ ਹੀ ਪੱਟ ਲਈ। ਉਹ ਬੋਲਿਆ ਭਾਵੇਂ ਕੁਝ ਨਾ, ਪਰ ਹੱਥ 'ਚ ਫੜੀ ਬੋਤਲ ਉਸ ਵਗਾਤੀ ਚੌਂਕੇ 'ਚ ਮਾਰੀ ਤੇ ਫੇਰ ਕਈ ਦਿਨ ਛਿੰਦੇ ਦੇ ਘਰ ਵੱਲ ਨਾ ਮੁੜਿਆ। ਉਹਨੇ ਉਧਰ ਤੱਕਣਾ ਵੀ ਜਿਵੇਂ ਛੱਡ ਦਿੱਤਾ। ਛਿੰਦਾ ਜਾਣਦਾ ਸੀ ਬੱਲੀ ਨਾਲ ਪਾਇਆ ਵੈਰ ਮਾੜਾ ਹੀ ਮਾੜਾ ਹੈ। ਬੱਲੀ ਵੀ ਖੋਰੇ ਉੱਤੋਂ ਹੀ ਗੁੱਸੇ ਸੀ ਉਂਝ। ਸੋ ਕੁਝ ਦਿਨਾਂ ਬਾਅਦ ਛਿੰਦਾ ਬੱਲੀ ਵੱਲ ਗਿਆ ਤੇ ਆਪਣੀ ਯਾਰੀ ਦਾ ਵਾਸਤਾ ਪਾ ਕੇ ਮੋੜ ਲਿਆਇਆ ਉਹਨੂੰ। ਬੱਲੀ ਵੀ ਖੋਰੇ ਉੱਤੋਂ ਹੀ ਗੁੱਸੇ ਸੀ, ਤਾਂ ਹੀ ਤਾਂ ਝਟਪਟ ਮੰਨ ਗਿਆ। ਪਰ ਸ਼ਰਤ ਇਹ ਸੀ ਕਿ ਆਖਰੀ ਗੇੜਾ ਟਰੱਕ ਦਾ ਇਕੱਠਿਆਂ ਨੇ ਜ਼ਰੂਰ ਲਾਉਣਾ। ਭਾਈ ਬੰਦੇ ਦਾ ਭਲਾ ਕੀ ਸਾਰੇ ਹੈ ਕੁਝ, ਹੋਣੀ ਨੇ ਲਵਾਈਆਂ ਸੀ ਸ਼ਰਤਾਂ। ਵੇਖ ਲੋ ਲੇਖਾਂ ਦੇ ਰੰਗ। ਭਾਈ ਇਕੱਠੇ ਗੇੜੇ ਤੇ ਜਾਂਦਿਆਂ ਦਾ ਹੀ ਐਕਸੀਡੈਂਟ ਹੋ ਗਿਆ। ਰੱਬ ਦੀ ਐਸੀ ਮਾਰ ਪਈ ਵੀ ਛੜਾ ਕਲੀਨਰ ਤੇ ਬੱਲੀ ਵੈਲੀ ਤਾਂ ਬਚ ਗਏ। ਪਰ ਆਂਦੇ ਛਿੰਦਾ ਵਿਚਾਰਾ ਥਾਈ ਮਹੀਨਾ ਨਹੀਂ ਤੀ ਟੱਪਿਆ ਅਜੇ। ਹਜੇ ਤਾਂ ਛੜਿਆਂ ਦਾ ਵਿਹੜਾ ਵਸਣ ਹੀ ਲੱਗਿਆ ਸੀ। ਵਾਹਿਗੁਰੂ ਵਾਹਿਗੁਰੂ। ਜਦੋਂ ਬੱਲੀ ਨੇ ਆ ਕੇ ਪਿੰਡ ਦੱਸਿਆ ਤਾਂ ਭਾਈ ਸਾਰਿਆਂ ਦੇ ਤਰਾਹ ਨਿਕਲ ਗਏ। ਬੱਲੀ ਆਂਦਾ ਵਿਚਾਰਾ ਜਮਾਂ ਹੀ ਦਰੜਿਆ ਗਿਆ। ਲਾਸ ਲਿਆਉਣੀ ਵੀ ਔਖੀ ਤੀ। ਇਹ ਤਾਂ ਜਿਉਂਦੇ ਰਹਿਣ ਦੋਵੇਂ, ਆਖਰ ਜਾਰ ਸੀ ਇਹਨਾਂ ਦਾ ਪੱਕਾ। ਮਿੱਟੀ ਤਾਂ ਕਿਉਂ ਢਾਈ ਵਿਚਾਰੇ ਦੀ, ਨਹੀਂ ਤਾਂ ਕਿਹੜਾ ਕਰਦਾ ਅੱਜ ਕੱਲ। ਬਾਬਾ ਜੀਤਾ ਛਿੰਦੇ ਦੀ ਮੌਤ ਬਾਰੇ ਦੱਸਦਾ ਗੱਲ ਪਰ ਆਉਂਦਾ। ਛਿੰਦੇ ਦੀ ਅਣਾਈ ਮੌਤ ਨਾਲ ਪਿੰਡ ਵਸਦੀ ਹਰ ਅੱਖ ਰੋਈ। ਛਿੰਦੇ ਨਾਲੋਂ ਕਿਤੇ ਜ਼ਿਆਦਾ ਰੂਪੋ ਦੇ ਲਈ। ਬੱਲੀ ਵੀ ਭੁੱਬਾ ਮਾਰਦਾ ਰੂਪੋ ਦੇ ਪੈਰੀ ਵਿੱਚ ਜਾਂਦਾ, ਆਖਦਾ ਕਿ ਜੇ ਕਿਤੇ ਉਹ ਸ਼ਰਤ ਨਾ ਰੱਖਦਾ ਤੇ ਛਿੰਦੇ ਨੂੰ ਆਪਣੇ ਨਾਲ ਆਖਰੀ ਗੇੜੇ ਤੇ ਨਾਲ ਨਾ ਲੈ ਕੇ ਜਾਂਦਾ ਤਾਂ ਇਹ ਭਾਣਾ ਵਾਪਰਨਾ ਹੀ ਨਹੀਂ ਸੀ। ਪਰ ਹੋਣੀ ਨੂੰ ਵੀ ਕੋਈ ਟਾਲ ਸਕਿਆ। ਥੋੜੇ ਦਿਨਾਂ ਬਾਅਦ ਪੰਚਾਇਤ ਸੱਦੀ ਗਈ ਤੇ ਰੂਪੋ ਨੂੰ ਉਹਦੀ ਰਾਏ ਪੁੱਛੀ ਗਈ ਕਿ ਉਹ ਵਾਪਸ ਮੁੜਨਾ ਚਾਹੁੰਦੀ ਹੈ ਜਾਂ ਪਿੰਡ ਰਹਿਣਾ। ਰੂਪੋ ਕਿਹਨੂੰ ਕੀ ਆਖਦੀ। ਨਾ ਇਹਨਾਂ ਲੋਕਾਂ ਨੂੰ ਜਾਣਦੀ ਸੀ ਤੇ ਨਾ ਇਹਨਾਂ ਕਿ ਉਹ ਵਾਪਸ ਮੁੜਨਾ ਚਾਹੁੰਦੀ ਹੈ ਜਾਂ ਪਿੰਡ ਰਹਿਣਾ। ਰੂਪੋ ਕਿਹਨੂੰ ਕੀ ਆਖਦੀ। ਨਾ ਇਹਨਾਂ ਲੋਕਾਂ ਨੂੰ ਜਾਣਦੀ ਸੀ ਤੇ ਨਾ ਇਹਨਾਂ ਦੀ ਭਾਸ਼ਾ। ਮੁੜਦੀ ਵੀ ਕਿੱਥੇ। ਘਰਦਿਆਂ ਉਹਨੂੰ ਫੇਰ ਕਿਤੇ ਅੱਗੇ ਵੇਚ ਦੇਣਾ ਸੀ। ਰਹਿ ਵਗਦੇ ਹੰਝੂਆਂ 'ਚੋਂ ਬਸ ਉਹ ਦੋ ਹੀ ਸ਼ਬਦ ਬੋਲ ਸਕੀ, ਇੱਥੇ ਹੀ। ਤੇ ਫੇਰ ਕੀ ਸੀ, ਉੱਥੇ ਹੀ ਪਿੰਡ ਦੇ ਮੋਢੀ ਬੰਦਿਆਂ ਨਾਲ ਹੋਈ ਗੰਢ ਤੁੱਪ ਮੁਤਾਬਿਕ ਪੱਗ ਬੱਲੀ ਦੇ ਸਿਰ ਧਰ ਦਿੱਤੀ ਗਈ। ਆਖੇ ਹੋਰ ਰੂਪੋ ਦਾ ਹੈ ਵੀ ਕੌਣ ਇੱਥੇ। ਰੂਪੋ ਕੀ ਮਿਲੀ ਬੱਲੀ ਤਾਂ ਜਿਵੇਂ ਸਾਰੇ ਪਿੰਡ ਦਾ ਪਰੋਣਾ ਹੋ ਬੈਠਾ। ਸ਼ਰਾਬ ਨਾਲ ਡੱਕਿਆ, ਗਲੀਆਂ 'ਚ ਲਲਕਾਰੇ ਮਾਰਦਾ, ਗਾਲਾਂ ਕੱਢਦਾ, ਝੱਗ ਸੁੱਟਦਾ ਫਿਰਦਾ ਰਹਿੰਦਾ। ਪਿੰਡ ਵਾਲੇ ਉਹ ਤੋਂ ਪਾਸਾ ਵੱਟ ਕੇ ਲੰਘਦੇ, ਬਹੁਤੇ ਤਾਂ ਉਹਦੀ ਗਲੀ ਹੀ ਛੱਡ ਦਿੰਦੇ। ਉਹਦੇ ਹੁੰਦਿਆਂ ਜਨਾਨੀਆਂ ਰੂਪੋ ਵੱਲ ਮੂੰਹ ਤੱਕ ਨਾ ਕਰਦੀਆਂ, ਪਰ ਉਹਦੇ ਜਾਣ ਪਿੱਛੋਂ ਜ਼ਰੂਰ ਕੋਈ ਨਾ ਕੋਈ ਕੰਧ ਉੱਤੋਂ ਉਹਦਾ ਹਾਲ ਪੁੱਛ ਲੈਂਦੀ। ਅਕਸਰ ਉਹਦੇ ਅੱਖ, ਮੂੰਹ ਜਾਂ ਪਿੰਡੇ ਤੇ ਸੱਜਰੀ ਸੱਟ ਦੇ ਨਿਸ਼ਾਨ ਹੁੰਦੇ। ਰੂਪੋ ਡਰਦੀ ਦੱਸਦੀ ਨਾ ਕਿ ਕੀ ਹੋਇਆ,
ਪਰ ਕਦੇ ਕਦੇ ਫੁੱਟ ਪੈਂਦੀ ਕਿ ਪਤਾ ਨਹੀਂ ਜੀ ਕੀ ਹੈ ਉਹਦੇ ਮਨ 'ਚ। ਜਦੋਂ ਜੀ ਕਰੇ ਛਿੰਦੇ ਕੀ ਰਨ ਆਖ ਕੇ ਕੁੱਟ ਸੁੱਟਦਾ। ਪੁੱਛਣ ਵਾਲਾ ਹਾਂ ਦਾ ਨਾਰਾ ਮਾਰ ਕੇ ਮੁੜ ਜਾਂਦਾ, ਪਰ ਹੱਡੀ ਹੰਡਾਉਣ ਵਾਲੇ ਦਾ ਤਨ ਤੇ ਮਨ ਸਹਿਕਦਾ ਰਹਿੰਦਾ। ਬੱਲੀ ਐਤਕੀ ਗੇੜਿਓ ਮੁੜਿਆ ਤਾਂ ਪਹਿਲਾਂ ਨਾਲੋਂ ਵੀ ਕਿਤੇ ਜ਼ਿਆਦਾ ਰੱਜਿਆ ਹੋਇਆ ਸੀ। ਅੱਧੀ ਰਾਤ ਤੱਕ ਉਹਦੇ ਘਰੋਂ ਲਲਕਾਰਿਆਂ, ਗਾਲਾਂ ਤੇ ਚੀਕਾਂ ਦੀਆਂ ਆਵਾਜ਼ਾਂ ਸੁਣਦੀਆਂ ਰਹੀਆਂ। ਬੱਲੀ ਤੋਂ ਡਰਦਿਆਂ ਕਿਸੇ ਨੇ ਵੀ ਘਰ ਦੀ ਕੰਧ ਉੱਤੋਂ ਤੱਕ ਝਾਕਣ ਦੀ ਹਿੰਮਤ ਨਾ ਕੀਤੀ। ਘਰ ਦਾ ਕੀ ਜਾਣਾ ਸੀ। ਅੰਮ੍ਰਿਤ ਵੇਲੇ ਬਾਬੇ ਦੇ ਬੋਲਣ ਤੋਂ ਪਹਿਲਾਂ ਹੀ ਗਲੀ ਵਿੱਚ ਇਕੱਠ ਹੋਇਆ ਪਿਆ ਸੀ। ਰੂਪੋ ਪੂਰਾ ਹਾਰ ਸ਼ਿੰਗਾਰ ਲਾ, ਸੂਹਾ ਜੋੜਾ ਪਾ, ਦੇਲੀਆਂ 'ਚ ਬੈਠੀ ਤਾੜੀਆਂ ਮਾਰ-ਮਾਰ ਹੱਸ ਰਹੀ ਸੀ। ਰੂਪੋ ਪੂਰਾ ਹਾਰ ਸ਼ਿੰਗਾਰ ਲਾਈ, ਸੂਹਾ ਜੋੜਾ ਪਾ, ਦੇਲੀਆਂ 'ਚ ਬੈਠੀ ਤਾੜੀਆਂ ਮਾਰ-ਮਾਰ ਹੱਸ ਰਹੀ ਸੀ। ਤੇ ਅੰਦਰ ਖੂਨ ਨਾਲ ਲੱਥ-ਪੱਥ ਬੱਲੀ ਦੀ ਲਾਸ਼ ਸੀ। ਜਿਹੜਾ ਵੀ ਪੁੱਛਦਾ ਕੀ ਹੋਇਆ ਤਾਂ ਰੂਪੋ ਹੱਸਦੀ ਤੇ ਆਖ ਛੱਡਦੀ, ਮੈਂ ਥੋੜਾ ਕੀਤਾ, ਇਹ ਤਾਂ ਛਿੰਦੇ ਕੀ ਰਨ ਨੇ ਕੀਤਾ। ਮੈਂ ਥੋੜਾ ਕੀਤਾ, ਇਹ ਤਾਂ ਛਿੰਦੇ ਕੀ ਰਨ ਨੇ ਕੀਤਾ। ਗਜ਼ਲ ਹੈ ਕਿ ਕਿਸੇ ਲਈ ਚੁੱਪ ਮਸਲਾ ਹੈ, ਕਿਸੇ ਲਈ ਸ਼ੋਰ ਮਸਲਾ ਹੈ। ਕਿਸੇ ਲਈ ਚੁੱਪ ਮਸਲਾ ਹੈ, ਕਿਸੇ ਲਈ ਸ਼ੋਰ ਮਸਲਾ ਹੈ। ਮੈਨੂੰ ਦੋਵੇਂ ਹੀ ਚੁਭਦੇ ਨੇ, ਮੇਰਾ ਕੁਝ ਹੋਰ ਮਸਲਾ ਹੈ। ਕਿਸੇ ਲਈ ਚੁੱਪ ਮਸਲਾ ਹੈ, ਕਿਸੇ ਲਈ ਸ਼ੋਰ ਮਸਲਾ ਹੈ। ਮੈਨੂੰ ਦੋਵੇਂ ਹੀ ਚੁਭਦੇ ਨੇ, ਮੇਰਾ ਕੁਝ ਹੋਰ ਮਸਲਾ ਹੈ। ਬੜੇ ਨੇ ਹੋਰ ਵੀ ਮਸਲੇ ਜੋ ਔਖੇ ਹੀ ਨਬੇੜੇ ਨੇ। ਬੜੇ ਨੇ ਹੋਰ ਵੀ ਮਸਲੇ ਜੋ ਔਖੇ ਹੀ ਨਬੇੜੇ ਨੇ, ਮਗਰ ਇਹ ਭੁੱਖ ਦਾ ਮਸਲਾ ਬੜਾ ਮੁਹਜ਼ੋਰ ਮਸਲਾ ਹੈ। ਮੈਂ ਜਿਸ ਲਈ ਹੋ ਗਈ ਸ਼ੀਸ਼ਾ, ਉਹਨੇ ਤਾਂ ਤੱਕਿਆ ਵੀ ਨਹੀਂ। ਮੈਂ ਜਿਸ ਲਈ ਹੋ ਗਈ ਸ਼ੀਸ਼ਾ, ਉਹਨੇ ਤਾਂ ਤੱਕਿਆ ਵੀ ਨਹੀਂ। ਜੇ ਤੱਕਦਾ ਗੈਰ ਹੈ ਕੋਈ ਤਾਂ ਬਣਦਾ ਹੋਰ ਮਸਲਾ ਹੈ। ਬਿਖਰੀ ਜ਼ੁਲਫ ਕੰਬਦੇ ਹੋਂਠ, ਨੈਣੀ ਸ਼ਾਮ ਦੀ ਲਾਲੀ। ਹੈ ਬਿਖਰੀ ਜ਼ੁਲਫ ਕੰਬਦੇ ਹੋਂਠ, ਨੈਣੀ ਸ਼ਾਮ ਦੀ ਲਾਲੀ। ਤਰਤ ਜਈ ਤੋਰ ਮਸਲਾ ਹੈ, ਸੱਜਣ ਦੀ ਲੋਰ ਮਸਲਾ ਹੈ। ਜਿਨ੍ਹਾਂ ਦੇ ਜੋਸ਼ ਚੱਤੋ ਪੈਰ ਛੱਲਾ ਮਾਰਦਾ ਸੀਨੇ। ਜਿਨ੍ਹਾਂ ਦੇ ਜੋਸ਼ ਚੱਤੋ ਪੈਰ ਛੱਲਾ ਮਾਰਦਾ ਸੀਨੇ, ਉਹਨਾਂ ਦੇ ਹਾਣ ਤੋਂ ਧੀਮੀ ਸਮੇਂ ਦੀ ਤੋਰ ਮਸਲਾ ਹੈ। ਜਿਨ੍ਹਾਂ ਦੇ ਜੋਸ਼ ਚੱਤੋ ਪੈਰ ਛੱਲਾ ਮਾਰਦਾ ਸੀਨੇ, ਉਹਨਾਂ ਦੇ ਹਾਣ ਤੋਂ ਧੀਮੀ ਸਮੇਂ ਦੀ ਤੋਰ ਮਸਲਾ ਹੈ। ਕਿਸੇ ਲਈ ਚੁੱਪ ਮਸਲਾ ਹੈ, ਕਿਸੇ ਲਈ ਸ਼ੋਰ ਮਸਲਾ ਹੈ। ਮੈਨੂੰ ਦੋਵੇਂ ਹੀ ਚੁਭਦੇ ਨੇ, ਮੇਰਾ ਕੁਝ ਹੋਰ ਮਸਲਾ ਹੈ। ਅਗਲੀ ਗਜ਼ਲ ਹੈ ਕਿ ਗੱਜਣ ਵਾਲੇ ਵਿੱਚ ਮੈਦਾਨਾਂ ਗੱਜੇ ਹੋਵਣਗੇ। ਗੱਜਣ ਵਾਲੇ ਵਿੱਚ ਮੈਦਾਨਾਂ ਗੱਜੇ ਹੋਵਣਗੇ। ਭੱਜਣ ਵਾਲੇ ਪਿੱਠ ਵਿਖਾ ਕੇ ਭੱਜੇ ਹੋਵਣਗੇ। ਸੱਚਿਆਂ ਗੋਲੀ ਖਾਧੀ ਹੋਣੀ ਹੁੱਬ ਕੇ ਸੀਨੇ ਤੇ। ਸੱਚਿਆਂ ਗੋਲੀ ਖਾਧੀ ਹੋਣੀ ਹੁੱਬ ਕੇ ਸੀਨੇ ਤੇ। ਝੂਠੇ ਪਰ ਬੰਦੂਕ ਦੇ ਖੱਬੇ ਸੱਜੇ ਹੋਵਣਗੇ। ਜੂਝਣ ਵਾਲੇ ਸੀਸ ਤਲੀ ਤੇ ਟਿਕ ਗਏ ਹੋਣੇ ਨੇ। ਥੋਥੇ ਪਿੰਜਰ ਚਾਦਰ ਬਾਰੀ ਵੱਜੇ ਹੋਵਣਗੇ। ਤੇ ਕੁਰਸੀ ਜਦ ਭੋਰਾ ਕੂ ਉੱਪਰ ਥੱਲੇ ਹੋਈ ਹੋ। ਕੁਰਸੀ ਜਦ ਭੋਰਾ ਕੂ ਉੱਪਰ ਥੱਲੇ ਹੋਈ ਹੋ। ਪੱਗਾਂ ਦੇ ਰੰਗ ਬਦਲ ਗਏ ਨਿਰਲੱਜੇ ਹੋਵਣਗੇ। ਕਵਿਤਾ ਉਹਨਾਂ ਲਈ ਹੀ ਰੂਹ ਦੀ ਰੋਟੀ ਹੁੰਦੀ ਹੈ। ਕਵਿਤਾ ਉਹਨਾਂ ਲਈ ਹੀ ਰੂਹ ਦੀ ਰੋਟੀ ਹੁੰਦੀ ਹੈ। ਟੱਬਰ ਦੇ ਜੀ ਜਿਸ ਦੇ ਸਾਰੇ ਰੱਜੇ ਹੋਵਣਗੇ। ਕਵਿਤਾ ਉਹਨਾਂ ਲਈ ਹੀ ਰੂਹ ਦੀ ਰੋਟੀ ਹੁੰਦੀ ਹੈ। ਟੱਬਰ ਦੇ ਜੀ ਜਿਸ ਦੇ ਸਾਰੇ ਰੱਜੇ ਹੋਵਣਗੇ।
ਤੇ ਰੂਹ ਦਾ ਹੀ ਨੰਗੇਜ ਨਾ ਟੱਕਿਆ ਜਾਂਦਾ ਲੋਕਾਂ ਤੋਂ, ਰੂਹ ਦਾ ਹੀ ਨੰਗੇਜ ਨਾ ਟੱਕਿਆ ਜਾਂਦਾ ਲੋਕਾਂ ਤੋਂ, ਕੱਜਣ ਨੂੰ ਤਾਂ ਜੁੱਸੇ ਦੂਰੇ ਕੱਜੇ ਹੋਵਣਗੇ। ਰੂਹ ਦਾ ਹੀ ਨੰਗੇਜ ਨਾ ਟੱਕਿਆ ਜਾਂਦਾ ਲੋਕਾਂ ਤੋਂ, ਕੱਜਣ ਨੂੰ ਤਾਂ ਜੁੱਸੇ ਦੂਰੇ ਕੱਜੇ ਹੋਵਣਗੇ। ਗੱਜਣ ਵਾਲੇ ਵਿੱਚ ਮੈਦਾਨਾਂ ਗੱਜੇ ਹੋਵਣਗੇ, ਭੱਜਣ ਵਾਲੇ ਪਿੱਠ ਵਿਖਾ ਕੇ ਭੱਜੇ ਹੋਵਣਗੇ। शुक्रिया। आज हमने पंजाबी की 3 महत्वपूर्ण रचनाकारों की रचनाएं सुनी। मुझे पूरा विश्वास है कि आप सबको ये रचनाएं पसंद आई होंगी। हम साहित्य अकादमी की ओर से सरबजीत सोहल जी, बिपिन प्रीत जी और सिमरन अक्स जी के प्रति आभारी हैं और बहुत बहुत आभार व्यक्त करते हैं, धन्यवाद देते हैं कि आपने हमारा ये आमंत्रण स्वीकार किया और साहित्य प्रेमियों के बीच अपनी रचनाएं साझा की। बहुत बहुत आभार, धन्यवाद, नमस्कार।